माँ बोली पंजाबी नू प्यार करन वाले पंजाबियों, मंजू वालिया थोड़ा तहे दिल तो अभिनंदन कर दिया। जस पंजाबी थोड़ा अपना चैनल हैगा ते जस पंजाबी दे विच टॉक टाइम लैके असी थोड़े हाजिर होने हर हफ्ते। उहदे विच फिर थोनू असी मिलवाउंदे हाँ काफ़ी शख्सियत नाल, जड़े कि मन्ने तन्ने परवन्ने ने, डॉक्टर ने, इंजीनियर ने। पिछले दिनी मार्च दे विच, मार्च का महीना वुमेंस नू समर्पित, नारियां नू समर्पित सी, ते उहदे विच असी अज गल करदे हाँ कुछ ऐसे बच्चियां दियां, कुड़ियां दियां। पहला कहंदे हुंदे सीगे कि भई कुड़ी भारी है, कुड़ी हो गई, पर अज धी साडी साडे तो वध अगे माँ बाप का हौसला बनती है, ते नाल ही वो अपने परिवार नू, सहुरे परिवार नू, ते पेके परिवार दोनों नू लैके तुरदी है। इन्हां दी हिम्मत दी अगवाई अगर कोई करे ते इन्हां दे अगवाई करन वाले इन्हां दे पति भी होंदे ने जिहड़े इन्हां दे नाल साथ दिंदे ने। किसी ने बहुत ही सोहणा वाक्या कहा सीगा कि लिपट के रोए धीआं नाल अपनी हालात ते, लिपट के रोए धीआं नाल अपनी हालात ते, जो कहिंदे सी कि विरासत लई इक बेटा जरूरी है, जो कहिंदे सी विरासत लई इक बेटा जरूरी है। ते अज मैं थानू एह जिया दो कुड़ियां नाल मिलवाना चाहवांगी, पर अनफॉर्चुनेटली एक अज साडे नाल नहीं है क्योंकि उन्होंने घर उन्होंने ग्रैंड मदर की डैथ हो गई, तो साढ़े नाल नहीं जुड़ पाए। पर ये दोस्त दोस्तों की कहानी लैके आए हाँ, और चलो थानू लैके चलते हाँ लॉस एंजलस शहर के यूरबालिंडा के। इस ही ज़्यादा देर ना करते हुए मैं थानू मिलवानी हाँ मिनी वालिया नाल। मिनी वालिया थोड़ा जस पंजाबी दे उत्ते असी तहे दिल नाल स्वागत करते हाँ। मंजू जी, थैंक यू सो मच। सत श्री अकाल, नमस्ते, सलाम तुहाडे दर्शकां नूं, ते बहुत खुश हां अज शो ते आके। एंड अज थोड़ी गलबात करांगे कुड़ियां दी, ते किवें चेंज हैगा। जी, पहला तो असी मिनी जी थोड़े बारे चाहवांगे, थोड़े बारे पूछना चाहवांगे कि तुसी कित्थे पैदा होए, कित्थे थोड़ी एजुकेशन हुई, ते एथे तुसी किस तरह हो। हाँ जी, मंजू जी, असी इंडिया दे पढ़े लिखे हाँ, पंजाब दे। 10-11 साल दी सीगी जद इत्थे आई हाँ। याद तो है थोड़ा बहुत। मेरी एक वड्डी भैन है, छोटी भैन है, तीन कुड़ियां। जिवें तुसी कहा, कुड़ियां नू समझदे सी भारी उस टाइम ते। ते यू नो, अजकल थोड़ा सोच फर्क है। जी मेरा सब तो छोटा हैगा भरा, ते मैं अब 11 साल दी सी जद असी इत्थे आए हाँ। पर पंजाब दे विच पटियाले दी बोर्ना, ते लुधियाना, जलंधर उत्थे रहे हुए हाँ। उत्थे दी बोर्डिंग स्कूल दा देखिया है, उत्थे दी रेगुलर उत्थे पंजाब दा स्कूल है, ओदा भी थोड़ा बहुत याद है। वो यादा हैगियां, थोड़ियां थोड़ियां याद रहिंदियां। पर वो बहुत डिफरेंट टाइम सीगा जिथों असी आए हाँ। ते स्पेशली तीन कुड़ियां नाल जिहड़े मेरे माम इत्थे US विच लैके आए सीगे। जी, ते तुहाडा यू इंडिया तो चल के USA दा सफर किद्दां रिहा, किद्दां तुसी अपने आप नूं डिस्क्राइब करदे हो एदे विच। पहला तो वो जमाना बहुत डिफरेंट सी। सोशल मीडिया का कुछ नहीं सी, किसी ने कुछ पता नहीं सी कि अमेरिका है की चीज। जी पर ये जरूर सीगा भाई उत्थे जिंदगी थोड़ी डिफरेंट हुई, थोड़ी अलग हुई। जी मेनू याद है जब असि पहला आन दिया सीगा, ते मेरी माँ कहंदी हुंदी सी भई उत्थे बड़ियां मिम है, वड्डियां वड्डियां चॉकलेटा हैगियां। होर जमाना ही उहदी, उहनां दी सोच ते वो बहुत दूजा
ਕਿਸਮ ਦਾ ਸ਼ਹਿਰ ਹੈਗਾ ਤੇ ਕੰਟਰੀ ਹੈਗੀ ਹੈ। ਤੇ ਮੈਨੂੰ ਯਾਦ ਹੈ ਅਸੀਂ ਚਾਰੋਂ ਬੱਚੇ ਛੋਟੇ ਛੋਟੇ ਸੀਗੇ ਤੇ ਹਵਾਈ ਜਹਾਜ਼ ਤੇ ਬੈਠੇ ਸੀਗੇ ਤੇ ਦੇਖ ਰਹੇ ਸੀ ਕਿਹੜੀ ਨਵੀਂ ਜਗ੍ਹਾ ਤੇ ਜਾ ਰਹੇ ਸੀ ਤੇ ਅਸੀਂ ਆਏ ਪਤਾ ਲੱਗਿਆ ਤਾਂ ਬਹੁਤ ਹੀ ਅਲੱਗ ਹੈਗਾ, ਬਹੁਤ ਅਲੱਗ ਸੀ ਜ਼ਮਾਨਾ। ਥੋੜੀਆਂ ਮੁਸ਼ਕਿਲਾਂ ਵੀ ਸੀ ਇੰਡੀਆ ਚ ਜਦ ਤੁਸੀਂ ਆਓ ਉਹ ਵਾਲੀ ਏਜ ਤੇ ਆਓ ਸਕੂਲ ਦੇ ਵਿੱਚ। ਪਹਿਲਾਂ ਤਾਂ ਇੱਕ ਜ਼ਰੂਰ ਸੀਗਾ ਸਕੂਲ ਬਹੁਤ ਈਜ਼ੀ ਸੀਗਾ, ਬਹੁਤ ਬਹੁਤ ਇੰਨਾ ਇੰਡੀਆ ਦੇ ਜਿਹੜਾ ਸਕੂਲ ਸੀ ਥੋੜਾ ਸਖਤ ਸੀ ਉਸ ਟਾਈਮ ਤੇ ਜਦ ਤੁਸੀਂ ਆਓ ਤੇ ਫਿਰ ਥੋੜਾ ਐਡਵਾਂਸ ਸੀਗੇ, ਹੁਣ ਬਹੁਤ ਚੇਂਜ ਹੋ ਗਿਆ। ਪਰ ਫਿਰ ਵੀ ਨਵਾਂ ਕਲਚਰ ਲੋਕ ਅਲੱਗ ਘੁਲ ਮਿਲ ਕਰਨਾ ਥੋੜਾ ਉਹਨੂੰ ਅਡੈਪਟ ਹੋਣਾ ਉਹ ਮੈਨੂੰ ਯਾਦ ਹੈ ਥੋੜਾ ਡਿਫਿਕਲਟ ਸੀਗਾ, ਥੋੜਾ ਔਖਾ ਸੀਗਾ ਛੋਟੇ ਹੁੰਦੇ ਤੇ। ਪਰ ਮੈਨੂੰ ਮੇਰੀਆਂ ਭੈਣਾਂ ਸੀ ਨਾਲ, ਮੇਰਾ ਛੋਟਾ ਭਰਾ ਸੀ ਤੇ ਅਸੀਂ ਸਾਰੇ ਇਕੱਠੇ ਇਕੱਠੇ ਰਹੇ ਹਾਂ। ਵੱਡੇ ਹੋਏ ਹਾਂ ਤਾਂ ਮਿਡਲ ਸਕੂਲ ਤੇ ਇੱਥੇ ਦਾ ਹਾਈ ਸਕੂਲ, ਵੱਡੀ ਭੈਣ ਸੀ ਉਹ ਗਈ ਕਾਲਜ ਪਹਿਲਾਂ ਤੇ ਸਾਰਾ ਉਹਨਾਂ ਨੇ ਸੋਚਿਆ ਸੀ ਬਈ ਦੇਖਿਆ ਸੀਗਾ ਪਹਿਲੇ ਹੀ ਸੀਗੀ ਹਰਜੋਤ ਵਾਲੀਆ ਹੈਗੀ ਉਹ ਅਟਰਨੀ ਹੈਗੇ ਹੁਣ ਤੇ ਉਹਨਾਂ ਨੇ ਸਾਰਾ ਫਿਗਰ ਆਊਟ ਕੀਤਾ ਸੀ ਬਈ ਇੱਥੇ ਦਾ ਕਾਲਜ ਦਾ ਸਿਸਟਮ ਕੀ ਹੈ, ਪੜ੍ਹਾਈ ਕਿਵੇਂ ਕਰਨੀ ਹੈ, ਕਿਹੜੇ ਕਿਹੜੇ ਮੇਜਰ ਹੈਗੇ ਹੈ, ਨਵੇਂ ਬੰਦਿਆਂ ਨੂੰ ਆਉਣ ਤੋਂ ਥੋੜਾ ਉਸ ਟਾਈਮ ਚ ਔਖਾ ਸੀਗਾ ਕਿਉਂਕਿ ਅਗੇਨ ਮੈਂ ਜਿਵੇਂ ਕਿਹਾ ਸੋਸ਼ਲ ਮੀਡੀਆ ਵਗੈਰਾ ਤਾਂ ਕੁਛ ਹੈ ਹੀ ਨਹੀਂ ਸੀਗਾ ਤੋ ਸਾਰਾ ਆਪਣੇ ਆਪ ਹੀ ਥੋੜਾ ਲਰਨ ਕਰਨਾ ਹੁੰਦਾ ਸੀ ਜੀ। ਉਹਨੇ ਮੇਰੀ ਵੱਡੀ ਭੈਣ ਨੇ ਸਿੱਖਿਆ ਤੇ ਉਹ ਸਿਖਾਈ ਫਿਰ ਮੈਨੂੰ ਵੀ ਥੋੜੀ ਦਿੱਤੀ ਤੇ ਉੱਥੋਂ ਮੈਂ ਆਪਣਾ ਯੂਨੀਵਰਸਿਟੀ ਆਫ ਕੈਲੀਫੋਰਨੀਆ ਰਿਵਰ ਸਾਈਡ ਚ ਆਪਣੀ ਪੜ੍ਹਾਈ ਸ਼ੁਰੂ ਕੀਤੀ ਤੇ ਫਿਰ ਮੈਂ ਮੇਰੇ ਮਾਂ ਬਾਪ ਮੂਵ ਹੋ ਗਈ ਸੀ ਐਰੀਜ਼ੋਨਾ ਨੂੰ ਤੇ ਉੱਧਰ ਫਿਰ ਮੈਂ ਆਪਣੀ ਬੈਚਲਰ ਕੰਪਲੀਟ ਕੀਤੀ ਯੂਨੀਵਰਸਿਟੀ ਆਫ ਐਰੀਜ਼ੋਨਾ ਦੇ ਵਿੱਚ ਤੇ ਮੇਰੇ ਮੰਮੀ ਦੀ ਬਹੁਤ ਖਾਹਿਸ਼ ਸੀਗੀ ਵੀ ਸਾਰੀਆਂ ਕੁੜੀਆਂ ਪੜ੍ਹਨ ਤੇ ਆਪਣੇ ਪੈਰਾਂ ਤੇ ਖੜੇ ਹੋਣ ਤੇ ਉਹਦੇ ਨਾਲ ਬਹੁਤ ਵੱਡੀ ਅਚੀਵਮੈਂਟ ਸੀ ਤੇ ਉਹ ਮੇਰੀ ਛੋਟੇ ਹੁੰਦੇ ਤੋਂ ਇੱਥੇ ਆਉਣ ਦੀ ਪੜ੍ਹਾਈ ਤੱਕ ਦਾ ਥੋੜਾ ਜਿਹਾ ਕਿੱਸਾ ਹੈਗਾ ਜੀ। ਜੀ ਮੈਨੇ ਤੇ ਤੁਹਾਡੀ ਇੱਥੇ ਦੀ ਸਕੂਲਿੰਗ ਤਾਂ ਇੰਡੀਆ ਦੀ ਸਕੂਲਿੰਗ ਦੇ ਵਿੱਚ ਬੜਾ ਫਰਕ ਸੀਗਾ ਕਿਉਂਕਿ ਬਹੁਤ ਬਹੁਤ ਫਰਕ ਸੀਗਾ ਮੰਜੂ ਜੀ ਕਿਉਂਕਿ ਉੱਥੇ ਇੰਡੀਆ ਦੇ ਵਿੱਚ ਨਾ ਏਸ਼ੀਆ ਕਹਿ ਦਿੰਦੀ ਹਾਂ ਮੈਂ ਐਡਵਾਂਸਡ ਹੈਗਾ ਉਹ ਥੋੜੀ ਪੜ੍ਹਾਈ ਨੂੰ ਛੋਟੀ ਏਜ ਤੋਂ ਥੋੜੀ ਸਖਤ ਤਰੀਕੇ ਨਾਲ ਦਿੰਦੇ ਸੀ ਉਦੋਂ ਜੇ ਤੁਸੀਂ ਇੱਕ ਜਾਂ ਦੋ ਗ੍ਰੇਡ ਲੈਵਲ ਪਹਿਲਾਂ ਪੜ੍ਹਦੇ ਸੀਗੇ ਜੀ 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 ਤੇ ਤੁਹਾਡਾ ਸਫ਼ਰ ਜਿਹੜਾ ਸੀ ਪੰਜਾਬ ਤੋਂ ਚੱਲ ਕੇ USA ਦਾ ਤੇ ਨਾਲੇ ਤੁਸੀਂ ਪੰਜਾਬੀ ਬੜੀ ਅੱਛੀ ਬੋਲਦੇ ਹੋ, ਇਹਦੇ ਪਿੱਛੇ ਕੀ ਹੈ ਕਿਉਂਕਿ ਇੱਥੇ ਆ ਕੇ ਬੱਚੇ ਪੰਜਾਬੀ ਭੁੱਲ ਜਾਂਦੇ ਨੇ। ਆਈ ਥਿੰਕ 10-11 ਸਾਲ ਇੰਡੀਆ 'ਚ ਰਹਿਣ ਦਾ ਫਾਇਦਾ ਹੈ। ਇਹ ਕਿਹਾ ਜਾਂਦਾ ਹੈ, ਬੜੀਆਂ ਸਟੱਡੀਜ਼ ਨੇ ਵੀ ਕਿਹਾ ਵੀ ਅਗਰ ਤੁਸੀਂ ਪਹਿਲੇ 10 ਸਾਲ ਤਾਂ ਆਪਣੇ ਬੱਚਿਆਂ ਨੂੰ ਥੋੜ੍ਹੀ ਜਿਹੀ ਕੋਈ ਅਲੱਗ ਬੋਲੀ ਲੈਂਗੁਏਜ ਸਿਖਾ ਸਕਦੇ ਹੋ ਨਾ ਤਾਂ ਉਹ ਵੱਡੇ ਹੋ ਕੇ ਅਗਰ ਭੁੱਲ ਵੀ ਜਾਣ ਉਹ ਸਿੱਖ ਸਕਦੇ ਨੇ। ਤੇ ਇੰਡੀਆ 'ਚ ਰਹਿਣ ਦਾ ਫਾਇਦਾ ਤਾਂ ਸੀਗਾ ਪਰ ਜਦ ਇੱਥੇ ਆਏ ਸੀ ਮੇਰੇ ਡੈਡ ਬਹੁਤ ਸਖਤ ਸੀ ਬਈ ਘਰ ਦੇ ਵਿੱਚ ਇੰਗਲਿਸ਼ ਨਹੀਂ ਬੋਲੀ। ਸੋ ਮੈਨੂੰ ਜਦ ਤੁਸੀਂ ਚਾਰ ਭੈਣ ਭਰਾ ਹੋਣ ਨਾਲ ਤੁਹਾਡੇ ਪੇਰੈਂਟਸ ਵੀ ਘਰ ਬੋਲਣ, ਅੱਜ ਕੱਲ੍ਹ ਔਖਾ ਹੈ, ਮੈਂ ਵੀ ਟਰਾਈ ਕਰਦੀ ਹਾਂ, ਬਹੁਤ ਔਖਾ ਹੈ। ਉਹਦਾ ਫਰਕ ਜ਼ਰੂਰ ਪੈਂਦਾ ਵੀ ਪੰਜਾਬੀ ਤੁਹਾਡੇ ਨਾਲ ਰਹਿ ਜਾਂਦੀ ਹੈ, ਤੁਹਾਡੀ ਤੁਹਾਡੀ ਜਿਹੜੀ ਲੈਂਗੁਏਜ ਹੈ ਤੁਹਾਡੇ ਨਾਲ ਰਹਿੰਦੀ ਹੈ ਪੂਰਾ ਲਾਈਫ ਟਾਈਮ। ਜੀ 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 ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਅੱਜ ਆਪਾਂ ਮਿੰਨੀ ਵਾਲਿਆਂ ਨਾਲ ਜੁੜੇ ਹਾਂ ਲੋਸ ਐਂਜਲਸ ਤੋਂ ਤੇ ਇਹਨਾਂ ਦੇ ਨਾਲ ਗੱਲਬਾਤ ਜਾਰੀ ਰਹੇਗੀ। ਲੈਂਦੇ ਹਾਂ ਇੱਕ ਛੋਟਾ ਜਿਹਾ ਬ੍ਰੇਕ ਤੇ ਬ੍ਰੇਕ ਤੋਂ ਬਾਅਦ ਫਿਰ ਤੁਹਾਨੂੰ ਮਿਲਦੇ ਹਾਂ। ਬ੍ਰੇਕ ਤੋਂ ਬਾਅਦ ਤੁਹਾਡਾ ਫਿਰ ਸਵਾਗਤ ਕਰਦੇ ਹਾਂ। ਅਸੀਂ ਜੁੜੇ ਹੋਏ ਹਾਂ ਲੋਸ ਐਂਜਲਸ ਤੋਂ ਮਿੰਨੀ ਵਾਲਿਆਂ ਨਾਲ ਜਿਨ੍ਹਾਂ ਦਾ ਸੋਚਣ ਦਾ ਵਤੀਰਾ ਹੀ ਬਿਲਕੁਲ ਡਿਫਰੈਂਟ ਹੈਗਾ,
ਉਹਨਾਂ ਦੀ ਸੋਚ ਡਿਫਰੈਂਟ ਹੈਗੀ ਹੈ। ਤੇ ਮਿਨੀ ਜੀ, ਅਸੀਂ ਚਾਹੁੰਦੇ ਹਾਂ ਕਿ ਤੁਸੀਂ ਆਪਣੇ ਬਾਰੇ ਦੱਸੋ ਕਿ ਤੁਸੀਂ ਇੱਥੇ ਆ ਕੇ ਐਜੂਕੇਸ਼ਨ ਲਈ, ਔਰ ਉਸ ਤੋਂ ਬਾਅਦ ਤੁਸੀਂ ਅੱਜ ਕੱਲ੍ਹ ਕੀ ਕਰ ਰਹੇ ਹੋ? ਹਾਂਜੀ, ਤੇ ਮੈਂ ਜਿਵੇਂ ਕਿਹਾ ਸੀ ਵੀ ਪੜ੍ਹਾਈ ਬਹੁਤ ਬਹੁਤ ਮਾਇਨੇ ਰੱਖਦੀ ਸੀ ਸਾਡੀ ਫੈਮਿਲੀ। ਤੇ ਮੇਰੀ ਮਾਂ ਕਹਿੰਦੀ ਸੀ ਵੀ ਤਿੰਨੋਂ ਕੁੜੀਆਂ ਪੜ੍ਹਨਗੀਆਂ ਤੇ ਆਪਣੇ ਪੈਰਾਂ ਤੇ ਖੜੇ ਹੋਣਗੀਆਂ। ਉਹ ਬਹੁਤ ਬਹੁਤ ਅਲੱਗ ਟਾਈਮ ਦਾ, ਯੂ ਨੋ, ਉਹ ਟਾਈਮ ਚ ਸੋਚ ਅਲੱਗ ਸੀ ਜਿੱਥੇ 18-20 ਸਾਲ ਦੇ ਕੁੜੀਆਂ ਨੂੰ ਵਿਆਹ ਦਿੰਦੇ ਸੀ। ਤੇ ਗ੍ਰੈਜੂਏਟ, ਅੰਡਰ ਗ੍ਰੈਜੂਏਟ ਤੋਂ ਗ੍ਰੈਜੂਏਟ ਮਾਸਟਰ ਡਿਗਰੀ ਲੈਣੀ ਬਹੁਤ ਇੰਪੋਰਟੈਂਟ ਸੀ। ਮੈਂ ਇਹ ਕਹਿ ਸਕਦੀ ਹਾਂ ਤਿੰਨੋਂ ਭੈਣਾਂ ਅਸੀਂ ਮਾਸਟਰਸ ਕੀਤੀ ਹੋਈ ਹੈ। ਤੇ ਮੈਂ ਆਪਣਾ, ਮੇਰਾ ਥੋੜ੍ਹਾ ਸੋਚ ਤੇ ਮੇਰਾ ਇੰਟਰਸਟ ਡਿਫਰੈਂਟ ਸੀਗਾ ਤੇ ਮੈਂ ਬਿਜ਼ਨਸ ਕਰਨਾ ਚਾਹੁੰਦੀ ਸੀ। ਇੰਡੀਆ 'ਚ ਸਾਡੀ ਉੱਥੇ ਦੁਨੀਆ ਬਣੀ ਹੋਈ ਹੈ ਬਿਜ਼ਨਸ ਬੰਦਿਆਂ ਨਾਲ, ਤੇ ਉਹ ਮੈਂ ਹਰ ਵੇਲੇ ਕਰਨਾ ਚਾਹੁੰਦੀ ਸੀ। ਤਾਂ ਮੇਰੀ ਅੰਡਰ ਗ੍ਰੈਜ ਮੈਂ ਆਪਣੀ ਕੀਤੀ ਯੂਨੀਵਰਸਿਟੀ ਆਫ ਐਰੀਜ਼ੋਨਾ 'ਚੋਂ, ਬਿਜ਼ਨਸ ਇਨ ਮੈਨੇਜਮੈਂਟ, ਬਿਜ਼ਨਸ ਮੈਨੇਜਮੈਂਟ ਅਤੇ ਮਾਰਕੀਟਿੰਗ, ਬੈਚਲਰਸ ਆਫ ਸਾਇੰਸ। ਅਤੇ ਉਸ ਤੋਂ ਬਾਅਦ ਮੈਂ ਹੁਣ, ਮੈਨੂੰ ਹੋ ਗਏ 19 ਸਾਲ ਹੋ ਗਏ ਕੰਪਨੀਆਂ ਨਾਲ ਕੰਮ ਕਰਦੇ ਗਏ, ਵੱਡੀਆਂ ਕੰਪਨੀਆਂ ਨਾਲ ਕੰਮ ਕਰਦੇ। ਨਾਮ ਨਹੀਂ ਲਵਾਂਗੀ ਮੈਂ, ਪਰ ਸਾਰੀਆਂ ਮਤਲਬ ਕਿ ਖਾਣੇ ਦੀਆਂ ਕੰਪਨੀਆਂ, ਵੱਡੀਆਂ ਵੱਡੀਆਂ ਕੰਪਨੀਆਂ। ਅਤੇ ਜਦ ਮੈਂ ਉਹਨਾਂ ਪਹਿਲੀ 'ਚ ਕੀਤੀ, ਫਿਰ ਮੈਂ ਆਪਣੀ ਦੂਜੀ ਕੰਪਨੀ 'ਚ ਸ਼ੁਰੂ ਕੀਤਾ। ਫਿਰ ਮੈਨੂੰ ਯਾਦ ਸੀਗਾ ਵੀ ਮਾਸਟਰਸ ਤਾਂ ਹੋਣੀ ਹੈ ਜ਼ਰੂਰੀ, ਅਤੇ ਮੈਂ ਫਿਰ ਆਪਣਾ ਮਾਸਟਰਸ ਕਰਕੇ ਮੈਂ ਆਪਣੀ ਜੋਬ ਦੇ ਨਾਲ ਪੈਪਰਡਾਈਨ ਯੂਨੀਵਰਸਿਟੀ, ਇੱਥੇ ਮੈਲਬੂ 'ਚ ਹੈਗੀ ਹੈ ਸਦਰਨ ਕੈਲੀਫੋਰਨੀਆ 'ਚ, ਉੱਥੋਂ ਮੈਂ ਆਪਣਾ MBA ਕੀਤਾ। ਜਦ ਮੈਂ ਆਪਣੀ ਪੜ੍ਹਾਈ ਸ਼ੁਰੂ ਕੀਤੀ ਸੀ ਯੂਨੀਵਰਸਿਟੀ ਆਫ ਕੈਲੀਫੋਰਨੀਆ ਰਿਵਰਸਾਈਡ, ਉੱਥੋਂ ਮੈਨੂੰ ਇੱਕ ਮੇਰੇ ਦੋਸਤ ਮਿਲਿਆ ਸੀ, ਉਹਨਾਂ ਦਾ ਨਾਮ ਹੈ ਦੀਪਕ ਮੂਸਾ, ਉਹ ਹੈਗੇ ਸਾਊਥ ਇੰਡੀਅਨ। ਬੜੀ ਦੇਰ ਮੇਰੇ ਨਾਲ ਦੋਸਤ ਰਹੇ। ਮੈਂ ਚਲੀ ਗਈ ਸੀ ਯੂਨੀਵਰਸਿਟੀ ਆਫ ਐਰੀਜ਼ੋਨਾ ਅਤੇ ਉਹ ਚਲੇ ਗਏ ਸੀਗੇ ਏਅਰਫੋਰਸ ਦੇ ਵਿੱਚ, ਯੂਨਾਈਟਿਡ ਸਟੇਟਸ ਏਅਰਫੋਰਸ ਜੀ। 10 ਸਾਲ ਹੋ ਗਏ, ਫਿਰ ਅਸੀਂ ਮਿਲਦੇ ਰਹੇ, ਗੱਲ ਹੋਈ, ਅਤੇ ਉਹ ਹੁਣ ਮੈਂ ਨੌਰਥ ਇੰਡੀਅਨ ਆ, ਉਹ ਸਾਊਥ ਇੰਡੀਅਨ ਹੈ। ਕੋਈ ਫਰਕ ਨਹੀਂ ਸੀ, ਅਸੀਂ ਪੜ੍ਹਾਈ ਕਰਦੇ ਰਹੇ, ਆਪਣੀ ਕਰੀਅਰ ਫੀਲਡ 'ਚ ਜਾਂਦੇ ਰਹੇ, ਮੈਂ ਆਪਣੇ ਕੰਮ 'ਚ, ਉਹ ਏਅਰਫੋਰਸ, ਉਹਨਾਂ ਨੇ ਵੀ ਆਪਣੀ ਬੈਚਲਰਸ ਕੀਤੀ ਏਅਰੋਨੋਟਿਕਸ 'ਚੋਂ ਉੱਥੋਂ। ਅਤੇ ਹੁਣ ਸਾਨੂੰ ਹੋ ਗਿਆ ਕੁਛ ਟਾਈਮ ਹੋ ਗਿਆ ਸਾਡੀ ਸ਼ਾਦੀ ਹੋਏ ਹੋਏ, ਅਤੇ ਮੇਰੇ ਹਸਬੈਂਡ ਹੈਗੇ ਨੇ, ਉਹਨਾਂ ਦੀ ਸੋਚ ਬਹੁਤ ਡਿਫਰੈਂਟ ਹੈ। ਜਿਹੜੀ ਵੀ ਚੀਜ਼ਾਂ 'ਚ ਮੈਂ ਹੱਥ ਪਾਇਆ ਹੈਗਾ ਕੰਮ ਦੇ ਵਿੱਚ, ਮਾਸਟਰਸ ਵਿੱਚ, ਉਹਨਾਂ ਨੇ ਬਹੁਤ ਸਪੋਰਟ ਕੀਤੀ। ਮੈਂ ਵੀ ਉਹਨਾਂ ਨਾਲ ਸਿਮਿਲਰ ਹੈਗਾ, ਉਹ ਵੀ ਏਅਰਫੋਰਸ 'ਚੋਂ ਨਿਕਲ ਕੇ ਉਹਨਾਂ ਨੇ ਆਪਣਾ ਕਿਹਾ ਵੀ ਮੈਂ ਸਕੂਲ ਜਾਣਾ ਵਾਪਸ, ਅਤੇ ਉਹਨਾਂ ਨੇ ਫਿਰ ਕਾਇਰੋਪ੍ਰੈਕਟਿਕ ਕੀਤੀ, ਐਕਿਊਪੰਕਚਰ ਕਰਦੇ ਆ, ਉਹਨਾਂ ਦਾ ਕਲੀਨਿਕ ਹੈਗਾ ਸਦਰਨ ਕੈਲੀਫੋਰਨੀਆ 'ਚ। ਤਾਂ ਦੋਨਾਂ ਦੇ ਨਾਲ ਸੋਚ ਮਿਲੀ ਸੀਗੀ ਵੀ ਪੜ੍ਹਾਈ ਬਹੁਤ ਇੰਪੋਰਟੈਂਟ ਹੈਗੀ ਹੈ ਅਤੇ ਅਸੀਂ ਕੁਛ ਦੂਜਾ ਕਰੀਏ। ਅਤੇ ਮੇਰੀ ਜਿਹੜੀਆਂ ਕੰਪਨੀਆਂ ਸੀਗੀਆਂ ਉਹਨਾਂ ਨਾਲ ਜਦ ਤੋਂ ਮੈਨੂੰ ਯਾਦ ਹੈ, ਹੁਣ 19 ਸਾਲ ਹੋ ਗਏ, ਮੈਂ ਟਰੈਵਲ ਬਹੁਤ ਕੀਤਾ ਹੈ। ਉਹ ਹਰ ਵੇਲੇ ਸਪੋਰਟਿਵ ਰਹੇ ਹੈ ਕਿਉਂਕਿ ਮੇਰੀ ਸੇਲਸ ਜੋਬ ਸੀਗੀ, ਮਾਰਕੀਟਿੰਗ ਜੋਬ ਸੀ, ਅਤੇ ਹਰ 2 ਸਾਲ ਪ੍ਰਮੋਸ਼ਨ ਸੀਗੀ ਕਿਉਂਕਿ ਆਉਂਦੋ ਇੰਡੀਆ ਤੋਂ ਆਉਂਦੇ ਹੋ, ਜਿਵੇਂ ਸੋਚ ਡਿਫਰੈਂਟ ਸੀ ਕੁੜੀਆਂ ਨਾਲ। ਅਸੀਂ ਤਿੰਨੋਂ, ਮੇਰੀਆਂ ਭੈਣਾਂ ਵੀ ਬੜੀਆਂ ਐਂਬੀਸ਼ੀਅਸ ਸੀਗੀਆਂ ਵੀ ਅਸੀਂ ਕੁਛ ਕਰਨਾ ਹੈ ਜੀ। ਅਤੇ ਉਹ ਨਾਲ ਉਹਦੇ ਨਾਲ ਹੀ ਆਉਂਦਾ ਵੀ ਤੁਸੀਂ ਹੁਣ ਟਰੈਵਲ ਜ਼ਰੂਰੀ ਹੈ, ਜਿਹੜਾ ਮੈਂ ਬਿਜ਼ਨਸ ਦੀ ਲਾਈਨ ਪਕੜੀ ਸੀ। ਅਤੇ ਹਸਬੈਂਡ ਬਹੁਤ ਸਪੋਰਟਿਵ ਰਹੇ। ਫਿਰ ਮੇਰਾ 2012 'ਚ ਮੇਰਾ ਪਹਿਲਾ ਬੇਟਾ ਹੋਇਆ, 3 ਮਹੀਨੇ ਬਾਅਦ 'ਚੋਂ ਮੈਂ ਕੰਮ 'ਤੇ ਚਲੀ ਗਈ ਸੀਗੀ ਕਿਉਂਕਿ ਮੈਂ ਉਹਦੇ ਤੋਂ ਪਹਿਲਾਂ 10 ਸਾਲ ਕਰੀਅਰ ਫੀਲਡ 'ਚ ਬਹੁਤ ਕੰਮ ਕੀਤਾ ਸੀਗਾ ਅਤੇ ਹਾਇਰ ਪੋਜੀਸ਼ਨ 'ਤੇ ਸੀਗੀ। ਤਾਂ ਉਹਨਾਂ ਨੇ ਬੱਚਿਆਂ ਨੂੰ ਵੀ ਹੈਂਡਲ ਕਰਨਾ, ਆਪਣਾ ਕਲੀਨਿਕ ਵੀ ਹੈਂਡਲ ਕਰਨਾ ਜਦ ਮੈਂ ਜਾਣਾ, ਐਂਡ ਸਾਰਾ ਫਲੈਕਸੀਬਿਲਿਟੀ ਸੀਗਾ। 2.5 ਸਾਲ ਬਾਅਦ ਮੇਰਾ ਦੂਜਾ ਲੜਕਾ ਸੀਗਾ, ਵੱਡਾ ਹੈਗਾ ਸਨਮ, ਛੋਟਾ ਹੈ ਵਿਰੈਨ। ਅਤੇ ਇਸ ਸਾਰੇ ਟਾਈਮ ਦੇ ਵਿੱਚ ਮੈਂ ਆਪਣਾ ਕੰਮ ਨਹੀਂ ਛੱਡਿਆ ਅਤੇ
ਫੈਮਿਲੀ ਦੀ ਸਪੋਰਟ ਰਹੀ। ਇਹ ਬਹੁਤ ਇੰਪੋਰਟੈਂਟ ਹੈ ਵੀ ਅੱਜ ਕੱਲ੍ਹ 'ਚ ਫੈਮਿਲੀਆਂ 'ਚ ਵੀ ਦੋਨੋਂ ਮਾਂ ਪਿਓ ਸੇਮ ਹੀ ਰੋਲ ਦਿਖਾਉਣ ਅਤੇ ਸੇਮ ਹੀ ਇੱਕ ਦੂਜੇ ਨੂੰ ਸਪੋਰਟ ਕਰਨ ਅਤੇ ਉਹ ਅੱਜ ਦੀ ਜਨਰੇਸ਼ਨ ਦੀ ਬੱਚਿਆਂ ਦੀ ਵੀ ਬਹੁਤ ਇੰਪੋਰਟੈਂਟ ਹੈ ਜੀ। ਹੁਣ ਮੇਰਾ ਲਾਸਟ ਹੈਗੀਆਂ ਮੈਨੂੰ 19 ਸਾਲ 'ਤੇ ਕੰਮ ਕਰਕੇ ਮੈਂ ਮੈਨੂੰ ਮੇਰੇ ਵਾਈਸ ਪ੍ਰੈਜੀਡੈਂਟ ਆਫ ਸੇਲਸ ਹੈਗੀ ਆ ਮੇਰੀ ਜਿਹੜੀ ਕੰਪਨੀ ਹੈਗੀ ਹੈ ਉੱਚਾ ਪੋਜੀਸ਼ਨ ਹੈਗੀ ਹੈ ਅਤੇ ਉਹ ਤੋਂ ਸਿੱਖਿਆ ਬਹੁਤ ਹੈ ਮੈਂ ਪਿਛਲੇ 19 ਸਾਲਾਂ ਦੇ ਵਿੱਚ ਅਤੇ ਹਾਲੇ ਵੀ ਮੈਨੂੰ ਮੇਰੇ ਮੁੰਡੇ ਹੈਗੇ ਨੇ ਕੁੜੀਆਂ ਨਹੀਂ ਹੈ ਇੱਕੋ ਹੀ ਹੈਗੀ ਹਾਲੇ ਛੋਟੀ ਮੇਰੀ ਭਤੀਜੀ ਅਤੇ ਅਸੀਂ ਸੋਚਦੇ ਹਾਂ ਬਈ ਇਹ ਦੇਖਣ ਆਪਣੀਆਂ ਮਾਵਾਂ ਨੂੰ ਕੰਮ ਕਰਦੇ ਇਹ ਮੁੰਡੇ ਦੇਖਣ ਬਈ ਇਹ ਕੰਮ ਕਰਨ ਮਾਂ ਪਿਓ ਸੇਮ ਰੋਲ ਨਿਭਾਉਣ ਬਈ ਅੱਗੇ ਫਿਰ ਜਦ ਉਹਨਾਂ ਦੀਆਂ ਵਾਈਫਸ ਹੋਣ ਵੋਟੀਆਂ ਹੋਣ ਉਹ ਵੀ ਐਵੇਂ ਦੋਨਾਂ ਮੇਲ ਅਤੇ ਫੀਮੇਲ ਨੂੰ ਉਵੇਂ ਸਪੋਰਟ ਕਰਨ ਅਤੇ ਇਕੁਅਲ ਅਪਰਚੁਨਿਟੀ ਦੇਣ ਜੀ। ਮੈਨੇ ਜੀ ਆਪਾਂ ਹੁਣ ਗੱਲ ਕਰਦੇ ਹਾਂ ਤੁਹਾਡੇ ਪ੍ਰੋਫੈਸ਼ਨ ਦੀ ਆਪਾਂ ਗੱਲ ਕੀਤੀ ਉਸ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਤੁਹਾਡਾ ਜਿਹੜਾ ਨਵਾਂ ਅਚੀਵਮੈਂਟ ਤੁਸੀਂ ਸ਼ੁਰੂ ਕੀਤਾ ਕਿਟੀ ਅਕੈਡਮੀ ਦਾ ਜਿਹੜੀ ਕਿ ਯੂਰਬਾ ਲਿੰਡਾ ਦੇ ਵਿੱਚ ਤੁਸੀਂ ਜਗ੍ਹਾ ਲਈ ਅਤੇ ਉੱਥੇ ਸ਼ੁਰੂ ਕੀਤੀ ਇਹਦੇ ਪਿੱਛੇ ਕੀ ਮਕਸਦ ਸੀਗਾ ਤੁਹਾਡਾ ਤੁਸੀਂ ਕਿੱਦਾਂ ਤੁਹਾਡੇ ਦਿਮਾਗ ਦੇ ਵਿੱਚ ਆਇਆ ਕਿ ਤੁਸੀਂ ਇਹਨੂੰ ਬੱਚਿਆਂ ਦੀ ਚਾਈਲਡ ਕੇਅਰ ਨੂੰ ਇਹਨੂੰ ਸ਼ੁਰੂ ਕਰਨਾ ਹੈ। ਹਾਂਜੀ ਇਹ ਥੋੜ੍ਹਾ ਅਲੱਗ ਹੈ ਜੋ ਮੈਂ ਕੀਤਾ ਹੈਗਾ ਮੇਰੇ ਪ੍ਰੋਫੈਸ਼ਨ ਤੋਂ ਪਰ ਮੈਨੂੰ ਯਾਦ ਹੈ ਕਿ ਮੈਨੂੰ ਛੋਟੇ ਬੱਚਿਆਂ ਨਾਲ ਬਹੁਤ ਪਿਆਰ ਸੀ ਪਹਿਲਾਂ ਤੋਂ ਅਤੇ ਜਦ ਮੈਂ ਯੂਨੀਵਰਸਿਟੀ ਆਫ ਕੈਲੀਫੋਰਨੀਆ 'ਚ ਰਿਵਰਸਾਈਡ ਸੀ ਮੈਨੂੰ ਇੱਕ ਮੇਰੀ ਦੋਸਤ ਮਿਲੀ ਜਦ ਹੁਣ 20 ਸਾਲ ਤੋਂ ਉੱਚਾ ਹੋ ਗਿਆ ਸਾਡੀ ਫਰੈਂਡਸ਼ਿਪ ਅਤੇ ਉਹ ਹੈਗੀ ਟੀਚਰ ਉਹ ਬਹੁਤ ਮਾਹਿਰ ਹੈ ਅਤੇ ਜਿਵੇਂ ਮੈਂ ਮੰਜੂ ਜੀ ਤੁਹਾਨੂੰ ਮੈਂ ਦੱਸਿਆ ਵੀ ਮੈਂ ਬਿਜ਼ਨਸ ਹਰ ਵੇਲੇ ਕਰਨਾ ਚਾਹੁੰਦੀ ਸੀ ਬੱਚਿਆਂ ਨਾਲ ਮੇਰੇ ਨਾਲ ਹਰ ਵੇਲੇ ਬਹੁਤ ਪਿਆਰ ਰਿਹਾ ਛੋਟੇ ਬੱਚਿਆਂ ਨਾਲ ਅਤੇ ਮੇਰੀ ਦੋਸਤ ਅਤੇ ਅਸੀਂ ਗੱਲ ਕਰਦੇ ਹੁੰਦੇ ਸੀ ਵੀ ਅਸੀਂ ਕੁਛ ਕਰੀਏ ਕੁਛ ਹੋਰ ਕਰੀਏ ਉਹਦਾ ਵੀ ਡ੍ਰੀਮ ਰਿਹਾ ਵੀ ਉਹ ਸਕੂਲ ਖੋਲ੍ਹੇ ਹੁਣ ਮੈਂ ਤਾਂ ਮਾਹਿਰ ਨਹੀਂ ਹੈਗੀ ਹਾਂ ਬਈ ਬੱਚਿਆਂ ਨੂੰ ਪੜ੍ਹਾਉਣਾ ਕਿਵੇਂ ਉਹ ਸੀਗੀ ਪਰ ਹੁਣ ਜਿਵੇਂ ਤੁਸੀਂ ਫਾਈਨੈਂਸ਼ੀਅਲ ਦਾ ਜਾਂ ਮਾਰਕੀਟਿੰਗ ਦਾ ਦੇਖ ਲਓ ਉਹ ਸਾਰਾ ਮੈਨੂੰ ਐਕਸਪੀਰੀਅੰਸ ਅਤੇ ਅਸੀਂ ਦੋਨਾਂ ਨੂੰ ਗੱਲ ਕਰਦੇ ਰਹੇ ਅਤੇ ਉਹਦੀ ਵੀ ਛੋਟੀ ਬੇਟੀ ਹੈਗੀ ਹੈ ਹੁਣ ਆਮੋਸ 5 ਸਾਲਾਂ ਦੀ ਹੋਈ ਹੈ ਹੁਣੇ ਅਤੇ ਜਦ ਅਸੀਂ ਕਿਹਦੀ ਅਕੈਡਮੀ ਦੇ ਬਾਰੇ ਸੁਣਿਆ ਐਂਡ ਇਹ ਈਸਟ ਕੋਸਟ ਮੈਰੀਲੈਂਡ ਤੋਂ ਕੰਪਨੀ ਹੈਗੀ ਹੈ ਬਹੁਤ ਸਾਲ 30 ਸਾਲ ਹੋ ਗਏ ਉਹਨਾਂ ਨੂੰ ਇੱਧਰ ਕੈਲੀਫੋਰਨੀਆ 'ਚ ਜ਼ਿਆਦਾ ਇਹਨਾਂ ਦਾ ਪ੍ਰੈਜੈਂਸ ਨਹੀਂ ਹੈਗਾ ਮਤਲਬ ਕਿ ਹਲੇ ਹੈ ਨਹੀਂ ਜ਼ਿਆਦਾ ਪਰ ਖੁੱਲ੍ਹ ਰਹੀ ਹੈ ਅਤੇ ਇਹਨਾਂ ਦੀ ਜਿਹੜੀ ਪੜ੍ਹਾਈ ਸੀ ਜਿਵੇਂ ਬੱਚਿਆਂ ਨੂੰ ਪੜ੍ਹਾਉਣਾ ਹੈ ਇਸ ਦੌਰੇ ਦੇ ਵਿੱਚ ਇਸ ਏਜ ਦੇ ਵਿੱਚ ਡਿਫਰੈਂਟ ਹੈਗਾ ਕਿਉਂਕਿ ਇਹ ਜਨਰੇਸ਼ਨ ਚੇਂਜ ਹੋ ਰਹੀ ਹੈ ਅਤੇ ਬਹੁਤ ਐਕਸਪਰਟੀਜ਼ ਹੈਗੀ ਹੈ ਇਹਨਾਂ ਕੋਲ ਬਹੁਤ ਜ਼ਿਆਦਾ ਇਹਨਾਂ ਨੇ ਰਿਸਰਚ ਕੀਤੀ ਵੀ ਇਹ ਵਾਲੀ ਜਿਹੜੀ ਹੁਣ ਦੌਰੇ 'ਚ ਜਿਹੜੇ ਬੱਚੇ ਇਹਨਾਂ ਨੂੰ ਪੜ੍ਹਾਉਣਾ ਕਿਵੇਂ ਤਾਂ ਅਸੀਂ ਡਿਸਾਈਡ ਕੀਤਾ ਵੀ ਯੂ ਨੋ ਅਸੀਂ ਇਹਨਾਂ ਨਾਲ ਪਾਰਟਨਰ ਕਰਾਂਗੇ ਇਹ ਸਾਡਾ ਸਕੂਲ ਹੈ ਕੋਰਪੋਰੇਟ ਨਹੀਂ ਹੈਗਾ ਅਤੇ ਉਹ ਜਿਹੜੀ ਮੇਰੀ ਦੋਸਤ ਹੈ ਵੰਦਨਾ ਦੇਸਾਈ ਉਹ ਇਹਨੂੰ ਪੂਰਾ ਰਨ ਕਰਦੀ ਹੈ ਕਿਉਂਕਿ ਉਹਦਾ ਹੈਗਾ 15 ਸਾਲ ਦਾ ਐਕਸਪੀਰੀਅੰਸ ਬਈ ਬੱਚੇ ਪੜ੍ਹਾਉਣਾ ਕਿਵੇਂ ਹੈ ਅਤੇ ਯੋਰਬਾ ਲਿੰਡਾ
ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਆਪਾਂ ਜੁੜੇ ਹੋਏ ਹਾਂ ਮਿੰਨੀ ਜੀ ਦੇ ਨਾਲ ਨਿਰਮਲ ਲਿੰਡਾ ਤੋਂ ਤੇ ਆਪਾਂ ਹੁਣ ਲੈਂਦੇ ਹਾਂ ਇੱਕ ਛੋਟਾ ਜਿਹਾ ਬ੍ਰੇਕ ਤੇ ਇਸ ਕਿਟੀ ਅਕੈਡਮੀ ਦੇ ਬਾਰੇ ਆਪਾਂ ਗੱਲ ਕਰਦੇ ਹਾਂ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਫਿਰ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ ਅਸੀਂ ਜੁੜੇ ਹੋਏ ਹਾਂ ਮਿੰਨੀ ਵਾਲਿਆਂ ਨਾਲ ਨਿਰਮਲ ਲਿੰਡਾ ਲੋਸ ਏਂਜਲਸ ਤੋਂ ਜਿੱਥੇ ਕਿ ਹੁਣੇ ਤੁਸੀਂ ਦੇਖਿਆ ਤਸਵੀਰਾਂ ਇੱਕ ਕਿਟੀ ਅਕੈਡਮੀ ਦੀਆਂ ਜਿਹਦੇ ਵਿੱਚ ਤੁਸੀਂ ਦੇਖਿਆ ਕਿ ਸਫਾਈ ਦੇ ਨਾਲ ਉਹ ਕਾਫੀ ਅੱਛਾ ਇੰਤਜ਼ਾਮ ਕੀਤਾ ਹੈ। ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਤੇ ਮਿੰਨੀ ਜੀ ਤੁਸੀਂ ਸਾਨੂੰ ਇਹ ਦੱਸੋ ਸਾਡੇ ਦਰਸ਼ਕਾਂ ਨੂੰ ਕਿ ਇਹ ਕਿਟੀ ਅਕੈਡਮੀ ਖੋਲਣ ਦੇ ਪਿੱਛੇ ਤੁਹਾਡਾ ਮਕਸਦ ਕੀ ਸੀ, ਕੀ ਫਿਲਾਸਫੀ ਸੀ ਤੁਹਾਡੀ ਇਹਦੇ ਪਿੱਛੇ? ਜਿਵੇਂ ਮੈਂ ਤੁਹਾਨੂੰ ਕਿਹਾ, ਮੇਰੇ ਸ਼ੁਰੂ ਤੋਂ ਹੀ ਨਾ ਮੰਜੂ ਜੀ ਪੜ੍ਹਾਈ ਦੇ ਵਿੱਚ ਬਹੁਤ ਇਨਫਲੂਐਂਸ ਰਹੀ ਹੈ, ਮੇਰੀ ਮਾਂ ਦੀ, ਮੇਰੇ ਡੈਡ ਦੀ ਵੀ, ਤੇ ਮੇਰੀਆਂ ਭੈਣਾਂ ਸਾਰੇ ਅਸੀਂ ਪੜ੍ਹੇ ਹੋਏ ਹਾਂ, ਮੇਰਾ ਭਰਾ ਵੀ ਪੜ੍ਹਿਆ ਹੋਇਆ। ਤੇ ਇਹ ਜਿਹੜਾ ਏਜ ਹੈ ਨਾ, ਜਿਹੜੀ ਛੋਟੀ ਏਜ ਹੈ, ਹਾਂਜੀ, ਬਹੁਤ ਬਹੁਤ ਇੰਪੋਰਟੈਂਟ ਹੈ ਬਈ। ਇਹ ਬੱਚਿਆਂ ਨੂੰ ਅਸੀਂ ਬੁੱਕ ਪੜ੍ਹਾਈ ਨੀ, ਇਕੱਲੀ ਕਿਤਾਬੀ ਪੜ੍ਹਾਈ ਨੀ, ਬਈ ਜਿਹੜੀਆਂ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ, ਬਈ ਤੁਸੀਂ ਦੂਜੇ ਬੰਦਿਆਂ ਨਾਲ ਕਿਵੇਂ ਬਿਹੇਵ ਕਰਨਾ ਹੈ, ਵੱਡੇ ਹੋ ਕੇ ਕਿਵੇਂ ਇੱਕ ਦੂਜੇ ਨਾਲ ਜਿਹੜੀ ਕੋਈ ਅਣਬਣ ਹੁੰਦੀ ਹੈ ਮੈਨੇਜ ਕਰਨੀ ਹੈ ਛੋਟਿਆਂ ਨਾਲ ਵੀ। ਤੇ ਇਹਨੂੰ ਕਹਿੰਦੇ ਸੋਸ਼ਲ ਸਕਿੱਲਸ। ਇਹ ਸਾਡੇ ਟਾਈਮ ਦੇ ਵਿੱਚ ਛੋਟਿਆਂ ਬੱਚਿਆਂ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਪੜ੍ਹਾਈ ਦੇ ਨਾਲ ਜੀ। ਅੱਜ ਕੱਲ੍ਹ ਦੁਨੀਆਂ ਵੀ ਬਹੁਤ ਕੰਪੈਟੀਟਿਵ ਹੋ ਗਈ ਹੈ, ਤੇ ਬੱਚਿਆਂ ਨੂੰ ਥੋੜ੍ਹਾ ਬਹੁਤ ਪੜ੍ਹਾਈ ਦੇ ਨਾਲ ਸਿਖਾਉਣਾ ਪੈਂਦਾ ਵੀ ਖੇਲ ਖੇਲਣਾ ਵੀ ਕਿਵੇਂ ਹੈ ਤੇ ਉਹਦੇ ਨਾਲ ਤੁਸੀਂ ਸਿੱਖੋ ਕਿਵੇਂ। ਤੇ ਐਜੂਕੇਸ਼ਨ ਦੀ ਇੰਪੋਰਟੈਂਸ ਨਾਲ ਅਸੀਂ ਮੇਰੇ ਤੇ ਮੇਰੀ ਜਿਹੜੀ ਦੋਸਤ ਹੈ, ਸਾਡਾ ਖਾਬ ਸੀਗਾ ਵੀ ਅਸੀਂ ਖੋਲੀਏ। ਤੇ ਇਹ ਕਿਡੀ ਅਕੈਡਮੀ ਹੈ, ਸਾਡੇ ਕੋਲ 6 ਹਫ਼ਤੇ ਦੇ ਬੱਚੇ ਆਉਂਦੇ ਨੇ, ਕਿਉਂਕਿ ਕੈਲੀਫੋਰਨੀਆ ਦੇ ਵਿੱਚ ਤੁਸੀਂ ਰਹਿ ਨਹੀਂ ਸਕਦੇ ਜਦ ਮਾਂ ਤੇ ਪਿਓ ਕੰਮ ਨਾ ਕਰਨ। ਤੇ ਹੁਣ ਜਿਵੇਂ ਅਸੀਂ ਇਹ ਵੀ ਗੱਲ ਕੀਤੀ ਹੈ ਵੀ ਮਾਵਾਂ ਦਾ ਬਹੁਤ ਜ਼ਰੂਰੀ ਹੈ ਕੰਮ ਦੇ ਵਿੱਚ ਅੱਜ ਕੱਲ੍ਹ, ਤੇ ਇਕੁਅਲ ਵੀ ਮਾਮ ਤੇ ਡੈਡ ਇਕੁਅਲੀ ਕੰਮ ਕਰਨ ਅਗਰ ਤੁਸੀਂ ਚੂਜ਼ ਕਰੋ। ਤੇ ਉਹਦੇ ਲਈ ਬੱਚਿਆਂ ਦੀ ਕੇਅਰ ਹੋਰ ਵੀ ਜ਼ਰੂਰੀ ਹੋ ਜਾਂਦੀ ਹੈ ਵੀ ਉਹਨਾਂ ਨੂੰ ਕਿੱਥੇ ਕਲੀਨ ਫੈਸਿਲਿਟੀ ਦੇ ਵਿੱਚ, ਚੰਗੀ ਫੈਸਿਲਿਟੀ 'ਚ ਉਹਨਾਂ ਨੂੰ ਐਜੂਕੇਸ਼ਨ ਮਿਲੇ। ਤੇ ਜਿਹੜਾ ਯੋਰਬਾ ਲਿੰਡਾ ਦਾ ਜਿਹੜਾ ਏਰੀਆ ਹੈ, ਬਹੁਤ ਉੱਚ ਇਲਾਕਾ ਹੈਗਾ ਔਰੇਂਜ ਕਾਉਂਟੀ ਦੇ ਵਿੱਚ। ਤੇ ਅਸੀਂ 6 ਹਫ਼ਤੇ ਤੋਂ 12 ਸਾਲ ਦੇ ਕਿਡਸ ਨੂੰ ਅਸੀਂ ਸਿਖਾਉਂਦੇ ਹਾਂ। ਤੁਸੀਂ ਸੋਚੋਗੇ ਵੀ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ 6 ਹਫ਼ਤੇ ਬੱਚਿਆਂ ਨੂੰ ਕੀ ਸਿੱਖਦੇ ਆ, ਤੁਸੀਂ ਅਮੇਜ਼ ਹੋਵੋਗੇ ਵੀ ਉਹ ਕਿਵੇਂ ਡਿਵੈਲਪ ਹੁੰਦੇ ਨੇ ਆਪਣਾ, ਸਿਰ ਪਕੜਨ ਤੋਂ, ਤੁਰਨ ਤੋਂ, ਪਹਿਲਾਂ ਹੀ ਆਪਣੇ ABC ਵਗੈਰਾ ਨੂੰ ਸਮਝਣਾ, ਉਹਨਾਂ ਨੂੰ ਰੈਕਗਨਾਈਜ਼ ਕਰਨਾ। ਇਹ ਪੂਰੀ ਜਿਹੜੀ 11,000 ਸਕੁਅਰ ਫੁੱਟ ਦੀ ਜਿਹੜੀ ਸਕੂਲ ਹੈਗਾ, 10 ਕਲਾਸ, ਇਹ ਪੂਰੀ ਬ੍ਰੈਂਡ ਨਿਊ ਅਸੀਂ ਬਣਾਈ ਹੈਗੀ ਹੈ, ਬਹੁਤ ਸੋਚ ਕੇ ਵੀ ਇਹ ਬੱਚਿਆਂ ਦੇ ਨਾਲ ਸੈਟਅਪ ਹੈਗਾ। ਤੇ ਅਸੀਂ 3 ਸਾਲ ਦੀ ਪਲੈਨਿੰਗ ਕੀਤੀ ਹੈ ਐਂਡ ਪਿਛਲੇ ਅਗਸਤ ਦੇ ਵਿੱਚ ਇਹ ਸਕੂਲ ਖੁੱਲਿਆ ਹੈ ਜੀ। ਜੀ, ਤੇ ਇਹਦੇ ਵਿੱਚ ਸਿਰਫ ਇੰਡੀਅਨ ਹੀ ਬੱਚੇ ਆਉਂਦੇ ਨੇ ਕਿ ਦੂਜੇ ਵੀ ਬੱਚੇ ਆਉਂਦੇ ਨੇ, ਏਸ਼ੀਅਨਸ, ਅਮਰੀਕਨ ਹੋ ਗਏ, ਇਹ ਸਾਰਿਆਂ ਲਈ ਖੁੱਲਿਆ? ਇਹ ਸਾਰਿਆਂ ਲਈ ਖੁੱਲਿਆ, ਸਾਡਾ ਬਹੁਤ ਮਿਕਸ ਹੈ। ਸਾਡੇ ਕੋਲ ਇੰਡੀਅਨ ਬੱਚੇ ਵੀ ਹੈਗੇ ਨੇ, ਸਾਰੇ ਇੰਡੀਆ ਤੋਂ, ਸਾਊਥ ਇੰਡੀਅਨ ਟੂ ਗੁਜਰਾਤੀ ਟੂ ਨੌਰਥ ਇੰਡੀਅਨ, ਚਾਈਨੀਜ਼, ਬਰਾਡਰ ਏਸ਼ੀਅਨ, ਤੇ ਅਮੈਰੀਕਨ, ਸਾਰੇ ਮਿਕਸਡ ਹੈਗੇ। ਤੁਸੀਂ ਆਪਣੀਆਂ ਟੀਚਰਾਂ ਜਿਹੜੀਆਂ ਕਿ ਆਮ ਸ਼ੋਰ ਕਿ ਬੱਚੇ ਹੈਗੇ ਤਾਂ ਟੀਚਰਾਂ ਤਾਂ ਚਾਹੀਦੀਆਂ ਹੈਗੀਆਂ, ਤੇ ਟੀਚਰਾਂ ਦਾ ਚੁਣਾਵ ਕਿਵੇਂ ਕਰਦੇ ਹੈਗੇ ਹੋ? ਕਿੱਦਾਂ ਤੁਸੀਂ ਡਿਸਾਈਡ ਕਰਦੇ ਹੋ ਕਿ ਇਹ ਇੰਡੀਆ ਤਾਂ ਹੈ ਨਹੀਂ, ਕੁੱਟ ਦਿੰਦੇ ਸੀ ਟੀਚਰਾਂ ਬੱਚਿਆਂ ਨੂੰ, ਬਈ ਕਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਸਮਝਾਉਂਦੇ ਹੋ, ਕਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਪਿੱਕ ਕਰਦੇ ਹੋ? ਹਾਂ, ਉਹ ਜਿਹੜਾ ਜ਼ਮਾਨਾ ਸੀ ਨਾ ਮੰਜੂ ਜੀ, ਡਿਫਰੈਂਟ ਸੀਗਾ ਬਈ, ਕੁੱਟਣ ਨਾਲ ਕੋਈ ਫਰਕ ਜੀ, ਬੱਚਿਆਂ ਨੂੰ ਉਹਨਾਂ ਲੈਵਲ ਤੇ ਇੰਗੇਜ ਕਰਕੇ ਪੜ੍ਹਾਈ ਕਰਨੀ ਹੁੰਦੀ ਹੈ ਜੀ। ਤੇ ਉਹ ਅਸੀਂ ਜਿਹੜੀ ਇਹ ਫਾਊਂਡੇਸ਼ਨ ਹੈ ਕਿਡੀ ਅਕੈਡਮੀ ਦੀ, 3 ਪਿੱਲਰਾਂ ਤੇ ਰੱਖੀ ਹੈ। ਇੱਕ ਤਾਂ ਕਹਿੰਦੇ ਨੇ ਸੇਫਟੀ, ਬਈ ਬੱਚੇ ਸੇਫ ਰਹਿਣ, ਉਹ ਸਾਡੀ
ਸਭ ਤੋਂ ਟਾਪ ਪ੍ਰਾਇਰਟੀ ਹੈ ਜੀ। ਦੂਜਾ ਹੋ ਗਿਆ ਸਾਡਾ ਸਟਾਫ, ਬਿਨਾਂ ਜਿਹੜੇ ਸਾਡੀਆਂ ਟੀਚਰਾਂ ਹੈ ਅਗਰ ਉਹ ਕੁਆਲੀਫਾਈਡ ਨਹੀਂ ਹੋਣਗੀਆਂ, ਮੈਂ ਹੁਣੇ ਤੁਹਾਨੂੰ ਦੱਸਾਂਗੇ ਅਸੀਂ ਉਹਨਾਂ ਨੂੰ ਕਿਵੇਂ ਚੁਣਦੇ ਹਾਂ, ਫਿਰ ਰਾਈਟ ਐਜੂਕੇਸ਼ਨ ਨਹੀਂ ਦੇ ਸਕਦੇ, ਠੀਕ ਹੈ ਜੀ। ਤੇ ਅਗਰ ਉਹ ਖੁਸ਼ ਨਹੀਂ ਹੈ ਤਾਂ ਉਹ ਕਿਵੇਂ ਬੱਚਿਆਂ ਦੀ ਕੇਅਰ ਕਰਨਗੇ। ਸੋ ਇਹ ਸਾਡੇ ਲਈ ਬਹੁਤ ਇੰਪੋਰਟੈਂਟ ਹੈ ਸਾਡਾ ਸਟਾਫ। ਤੇ ਜਿਹੜਾ ਲਾਸਟ ਪੀਸ ਹੈਗਾ, ਅਸੀਂ ਆਪਣੇ ਆਪ ਨੂੰ ਦੇਖ ਰਹੇ ਹਾਂ ਵੀ ਅਸੀਂ ਸਰਵਿਸ ਕਰਦੇ ਹਾਂ ਪੇਰੈਂਟਸ ਦੀ, ਅਸੀਂ ਡੈਡੀਕੇਟਿਡ ਹਾਂ ਪੇਰੈਂਟਸ ਨੂੰ ਜਿਹੜੇ ਚੂਜ਼ ਕਰਦੇ ਹਾਂ ਵੀ ਇਹ ਦੋਨਾਂ ਨੇ ਕੰਮ ਕਰਨਾ ਹੈ, ਤੇ ਉਹ ਕਦੀ ਵਰੀ ਨਾ ਕਰਨ ਵੀ ਉਹਨਾਂ ਦਾ ਬੱਚਾ ਸੇਫ ਹੈ ਜਾਂ ਨਹੀਂ ਹੈਗਾ, ਤੇ ਉਹ ਵੱਡਾ ਹੋ ਰਿਹਾ ਤੇ ਸਿੱਖ ਰਿਹਾ ਜੀ। ਇਹ ਜਿਹੜੇ ਤਿੰਨ ਪਿੱਲਰ ਹੈ ਨਾ, ਅਸੀਂ ਸਾਰੀਆਂ ਹਰ ਚੀਜ਼ ਜਿਹੜੀ ਡਿਸੀਜਨ ਬਣਾਉਂਦੇ ਹਾਂ ਨਾ, ਇਹਨਾਂ ਨੂੰ ਦੇਖ ਕੇ ਕਰਦੇ ਹਾਂ ਜੀ। ਸਟਾਫ ਹੈਗਾ ਸਾਡਾ, ਉਹਨਾਂ ਦੇ ਪੂਰਾ ਬੈਕਗਰਾਉਂਡ ਚੈੱਕ ਕਰਕੇ, ਫਿੰਗਰਪ੍ਰਿੰਟ ਚੈੱਕ ਕਰਕੇ, ਉਹਨਾਂ ਨੂੰ ਕਲਾਸਾਂ ਚਾਹੀਦੀਆਂ ਸਪੈਸੀਫਿਕ ਜਿਹੜੀਆਂ ਹੈਗੀਆਂ, ਜਿਹੜੇ ਛੋਟੇ ਬੱਚੇ 2 ਸਾਲ ਤੋਂ ਨੀਚੇ ਤੇ 2 ਸਾਲ ਤੋਂ ਉੱਪਰ ਅਲੱਗ ਅਲੱਗ ਕਲਾਸਾਂ ਜ਼ਰੂਰੀ ਹੈ ਜੀ। ਫਿਰ ਉਹਨਾਂ ਨੂੰ CPR ਸਰਟੀਫਾਈਡ ਕਰਦੇ ਹਾਂ, ਹਰ 2 ਸਾਲ ਉਹਨਾਂ ਦੀ ਟ੍ਰੇਨਿੰਗ ਹੈਗੀ ਹੈ। ਬਹੁਤ ਹੈਗੇ ਆ ਉਹਦੇ ਵਿੱਚ ਸਟੈਪਸ, ਤੇ ਅਸੀਂ ਵੀ ਉਹਨਾਂ ਨੂੰ ਟ੍ਰੇਨ ਕਰਦੇ ਹਾਂ ਸਾਲ ਦੇ ਵਿੱਚ ਜੀ ਜੀ। ਤੇ ਜਿਹੜੇ ਤੁਸੀਂ ਕਿਹਾ ਕਿ 2 ਤੋਂ 8 ਸਾਲ ਦੇ ਬੱਚੇ, ਤੁਸੀਂ ਕਿਹਾ 2 ਤੋਂ 8 ਸਾਲ ਦੇ ਬੱਚੇ, 12 ਸਾਲ ਦੇ ਬੱਚੇ, ਤੇ ਜਿਹੜੇ ਫਿਰ ਤੁਹਾਡੇ ਸਕੂਲਿੰਗ ਵੀ ਹੈਗੀ ਹੈ, ਚਲੋ ਛੋਟੇ ਬੱਚੇ ਤੇ ਤੋ ਤੁਸੀਂ ਮੰਨੋ ਨਾ, ਪਰ ਸਕੂਲਿੰਗ ਸ਼ੁਰੂ ਹੋ ਜਾਂਦੀ ਹੈ ਓਨੈਸਟਲੀ 6 ਸਾਲ 6 ਹਫ਼ਤੇ ਤੋਂ। ਐਡੀਆਂ ਐਡੀਆਂ ਵੱਡੀਆਂ ਬੁੱਕਸ ਹੈਗੀਆਂ ਜਿਹੜੀਆਂ ਦਿਖਾਉਂਦੀਆਂ ਕਿਹੜੀਆਂ ਐਕਟੀਵਿਟੀਜ਼ ਕਰੀਏ ਅਸੀਂ 1 ਸਾਲ ਤੋਂ ਨੀਚੇ ਬੱਚੇ ਦੇ, 1 ਤੋਂ ਜਿਹੜਾ 2 ਸਾਲ ਦੇ ਵਿੱਚ ਹੈਗਾ, ਤੇ ਫਿਰ 2 ਤੋਂ 3, 3 ਤੋਂ 4 ਸਾਡਾ ਸਪੈਸੀਫਾਈਡ ਹੈ ਹਰ ਏਜ ਗਰੁੱਪ ਦੇ ਵਿੱਚ ਵੀ ਉਹਨਾਂ ਨੂੰ ਕੀ ਸਿਖਾਉਣਾ ਹੈ, ਕਿਵੇਂ ਸਿਖਾਉਣਾ ਹੈ, ਕਿਹੜੀਆਂ ਡਿਫਰੈਂਟ ਅਸੀਂ ਐਕਟੀਵਿਟੀਜ਼ ਉਹਨਾਂ ਨੂੰ ਯੂਜ਼ ਕਰਕੇ ਸਿਖਾਈਏ। ਸਾਡਾ ਪਿੱਛੇ ਪਲੇਗਰਾਊਂਡ ਹੈ ਵੱਡਾ, ਉਹਦੇ ਵਿੱਚ ਗਾਰਡਨ ਹੈ, ਅਸੀਂ ਫਰੂਟਸ ਤੇ ਵੈਜੀਟੇਬਲਸ ਲਗਾਉਂਦੇ ਹਾਂ, ਉਹਨਾਂ ਨੂੰ ਸਿਖਾਉਂਦੇ ਹਾਂ ਕਿਵੇਂ, ਯੂ ਨੋ, ਨਿਊਟ੍ਰੀਸ਼ਸ ਖਾਣਾ ਕਿਵੇਂ ਹੈ। ਅਸੀਂ ਸਾਰੇ ਮੀਲਸ ਪ੍ਰੋਵਾਈਡ ਕਰਦੇ ਹਾਂ, ਸਨੈਕਸ, ਲੰਚ, ਯੂ ਨੋ, ਆਫਟਰਨੂਨ ਸਨੈਕ, ਤੇ ਉਹ ਸਾਰੇ ਥੋੜ੍ਹੇ ਹੈਲਥੀਅਰ ਹੁੰਦੇ ਆ, ਵੈਜੀਟੇਰੀਅਨ ਪ੍ਰੈਫਰੈਂਸ ਹੈਗੀ ਹੈ, ਤੇ ਇਹ ਬੱਚੇ ਬੈਠ ਕੇ ਸਿੱਖਦੇ ਹੈ ਖਾਣਾ ਕਿਵੇਂ ਹੈ। ਇਹ ਬਹੁਤ ਤੁਸੀਂ 1 ਸਾਲ ਦੀ ਏਜ ਤੋਂ ਸਿੱਖ ਸਕਦੇ ਨੇ, ਤੇ ਜਿਹੜੇ 2 ਤੋਂ 12 ਹੈ ਉਹਨਾਂ ਨੂੰ ਅਸੀਂ ਫਿਰ ਅਲੱਗ ਅਲੱਗ 4 ਸਾਲ ਦੀ ਏਜ ਤੇ ਇਹ ਸਾਡੇ ਬੱਚੇ ਲਿਖ ਲੈਂਦੇ ਨੇ, ਉਹ ਯੂ ਨੋ, ਅਸੀਂ ਉਹਨਾਂ ਨੂੰ ਯੂਜ਼ ਕਰਦੇ ਹਾਂ ਵੀ ਉਹ ਵਰਡ ਜਿਹੜੇ ਹੁੰਦੇ ਆ ਉਹਨਾਂ ਨੂੰ ਸਿੱਖਣ। 2 ਸਾਲ ਦੀ ਏਜ ਤੋਂ ਅਸੀਂ, ਅਗਰ ਪੇਰੈਂਟਸ ਚਾਹੁੰਦੇ ਨੇ, ਸਾਡਾ ਸਪੈਨਿਸ਼ ਪ੍ਰੋਗਰਾਮ ਹੈਗਾ, ਜਿਵੇਂ ਮੈਂ ਤੁਹਾਨੂੰ ਕਿਹਾ ਸੀ ਲੈਂਗੁਏਜ ਬਹੁਤ ਜ਼ਰੂਰੀ ਹੈ ਪਹਿਲੇ 10 ਸਾਲਾਂ ਚ, ਤੇ ਹਲੇ ਅਸੀਂ ਵੀ ਹੋਰ ਵੀ ਕੰਮ ਕਰ ਰਹੇ ਹਾਂ ਵੀ ਹੋਰ ਕਿਹੜੀਆਂ ਲੈਂਗੁਏਜ ਅਸੀਂ ਇੰਟਰੋਡਿਊਸ ਕਰ ਸਕੀਏ, ਅਗਰ ਪੇਰੈਂਟਸ ਚਾਹੁੰਦੇ ਹੈ ਵੀ ਉਹਨਾਂ ਦੇ ਬੱਚੇ ਕੋਈ ਅਲੱਗ ਬੋਲੀ ਸਿੱਖਣ ਜੀ। ਜੀ ਕਹਿੰਦੇ ਕਿ ਸਕੂਲ ਹੈ ਜਿਹਦੇ ਵਿੱਚ ਮਾਂ ਬਾਪ ਤੇ ਲੈਂਗੁਏਜ ਸਿਖਾਉਂਦੇ ਨੇ, ਤੇ ਸਕੂਲ ਹੈਗਾ ਜਿੱਥੇ ਬੱਚੇ ਸਿੱਖਿਆ ਸਿੱਖਦੇ ਹੈਗੇ ਨੇ। ਤੇ ਤੁਸੀਂ ਆਪਣੇ ਹੋਰ ਤੁਸੀਂ ਕੀ ਸੋਚਦੇ ਹੋ, ਤੁਹਾਡੀ ਕੀ ਫਿਲਾਸਫੀ ਹੈ ਕਿ ਤੁਸੀਂ ਦੂਜਿਆਂ ਦੇ ਨਾਲੋਂ ਅਲੱਗ ਤਰ੍ਹਾਂ ਦਾ ਇਹ ਸਕੂਲ ਹੈ ਤੁਹਾਡਾ? ਜਿਹੜੇ ਮੈਂ ਤੁਹਾਨੂੰ 3 ਫੋਕਸ ਦੱਸੇ ਆ ਸੀ ਜੀ, ਜਿਹੜੇ ਸੇਫਟੀ, ਸਟਾਫ, ਸਰਵਿਸ, ਤੁਸੀਂ 3 S ਹੋ ਗਏ, ਇਹ 3 S ਹੋ ਗਏ, ਹਾਂਜੀ ਹਾਂਜੀ। ਇਹਦੇ ਤੋਂ ਬਿਨਾਂ ਅਸੀਂ ਸਾਰਾ ਕੋਈ ਵੀ ਡਿਸੀਜਨ ਲਈਏ ਇਹਨਾਂ ਨੂੰ ਦੇਖ ਕੇ ਕਰਦੇ ਹਾਂ, ਬਿਕਾਜ਼ ਸਾਡਾ ਡਿਫਰੈਂਸ ਹੈ ਵੀ ਅਸੀਂ ਲੈਂਗੁਏਜ ਸਿਖਾਵਾਂਗੇ ਤੇ ਇਹ 3 ਪਿੱਲਰ ਤੇ ਫੋਕਸ ਕਰਾਂਗੇ, ਕਿਉਂਕਿ ਬਹੁਤ ਸਕੂਲ ਹੈਗੇ ਨੇ ਜਿਹੜੇ ਤੁਸੀਂ ਮਤਲਬ ਕਿ ਐਵੇਂ ਬੱਚਿਆਂ ਨੂੰ ਕੇਅਰ ਲਈ ਤੁਸੀਂ ਛੱਡ ਆਉਂਦੇ ਹੋ, ਇੰਸੀਡੈਂਟ ਹੋ ਜਾਂਦੇ ਹੈ। ਅਸੀਂ ਆਪਣੇ ਨੂੰ ਬਹੁਤ ਬਹੁਤ ਪ੍ਰਾਈਡ ਕਰਦੇ ਹਾਂ ਵੀ ਸਾਡੀ ਪੇਰੈਂਟ ਨਾਲ ਨਾ ਜਿਹੜੀ ਬਹੁਤ ਚੰਗੀ ਰਿਲੇਸ਼ਨਸ਼ਿਪ ਹੈਗੀ ਆ। ਹਲੇ ਅਸੀਂ ਔਗਸਟ ਖੁੱਲੇ ਹਾਂ, ਪਰ ਤੁਸੀਂ ਦੇਖ ਸਕਦੇ ਹੋ ਸਾਨੂੰ, ਯੂ ਨੋ, ਯੈਲਪ ਤੇ ਗੂਗਲ ਤੇ ਪੇਰੈਂਟਸ ਨੇ ਕਿਹਾ ਹੈਗਾ ਵੀ ਅਸੀਂ ਆਪਣੀ 2 ਮਾਵਾਂ ਹੈਗੀਆਂ, ਤਾਂ ਅਸੀਂ ਉਹ ਸੋਚ ਕੇ ਵੀ ਅਗਰ ਸਾਡੇ ਬੱਚੇ ਹੁੰਦੇ ਆ ਇਹ ਅਸੀਂ ਸਕੂਲ ਕਿਵੇਂ ਚਲਾਉਣਾ ਹੈ ਜੀ, ਤੇ ਅਲੱਗ ਹੈਗਾ ਮਾਵਾਂ ਤੇ ਯੂ ਨੋ ਪਿਓ ਦਾ ਪਰਸਪੈਕਟਿਵ ਥੋੜਾ ਡਿਫਰੈਂਟ ਹੁੰਦਾ ਹੈ ਜੀ। ਕੋਈ ਵੀ ਅਸੀਂ ਡਿਸੀਜਨ ਲੈਂਦੇ ਹਾਂ ਅਸੀਂ ਸੋਚਦੇ ਹਾਂ ਵੀ ਸਾਡੇ ਬੱਚੇ ਅਗਰ ਹੁੰਦੇ ਸਕੂਲ ਦੇ ਵਿੱਚ ਤੇ ਸਾਡਾ ਸਕੂਲ ਨਹੀਂ ਹੁੰਦਾ, ਇਹ ਸਾਨੂੰ ਪਸੰਦ ਹੋਏਗਾ ਜਾਂ ਨਾ ਹੋਏਗਾ ਜੀ। ਤੇ
ਤੁਸੀਂ ਇਹ ਸਕੂਲ ਖੋਲ੍ਹਿਆ ਤੇ ਬੜੇ ਔਖੇ ਟਾਈਮ ਦੇ ਵਿੱਚ ਖੋਲ੍ਹਿਆ, ਜਦੋਂ ਕਿ ਤੁਹਾਨੂੰ ਪਤਾ ਕਿ ਕਰੋਨਾ ਦੀ ਮਹਾਮਾਰੀ ਨਾਲ ਪੂਰਾ ਵਰਲਡ ਜੂ ਰਿਹਾ, ਇਹਦਾ ਕੋਈ ਤੁਹਾਨੂੰ ਇਫੈਕਟ ਪਿਆ ਸਕੂਲ ਦੇ ਉੱਤੇ ਇਹਦਾ? ਜੀ ਅਸੀਂ 4 ਸਾਲ ਦੀ ਪਲੈਨਿੰਗ ਸੀਗੀ ਖੋਲ੍ਹਣ ਦੀ, ਤੇ ਜੀ ਅਸੀਂ ਖੋਲ੍ਹਿਆ ਅਗਸਤ 2020 ਚ, ਜਿੱਥੇ ਕੋਈ ਡੇ ਕੇਅਰ ਚ ਜਾ ਹੀ ਨਹੀਂ ਰਿਹਾ ਸੀ ਕਿਉਂਕਿ ਕੋਵਿਡ ਦਾ ਥੋੜਾ ਜੀ ਪ੍ਰੋਬਲਮ। ਜੀ ਐਂਡ ਹੁਣ ਥੋੜਾ ਚੇਂਜ ਹੋ ਗਿਆ, ਤਾਂ ਉਹਦਾ ਉਹਦਾ ਥੋੜਾ ਔਖਾ ਟਾਈਮ ਸੀਗਾ। ਪਰ ਜਿਵੇਂ ਮੈਂ ਕਿਹਾ ਵੀ ਸਾਡੇ ਜਿਹੜੇ ਤੁਸੀਂ ਵੀਡੀਓ ਚ ਦੇਖਿਆ, ਅਸੀਂ ਫਿਰ ਆਪਣੇ ਬੱਚਿਆਂ ਨਾਲ ਸੋਚਿਆ ਵੀ ਅਗਰ ਅਸੀਂ ਕੰਮ ਕਰਦੇ ਹੁੰਦੇ ਹਾਂ ਤੇ ਅਸੀਂ ਸਕੂਲ ਚ ਜਾਣਾ ਹੈ ਇਸ ਟਾਈਮ ਤੇ, ਅਸੀਂ ਕੀ ਚਾਹੀਏ ਸਕੂਲ ਦੇ ਵਿੱਚ। ਅਸੀਂ ਆਪਣੀ ਟੀਚਰ ਨੂੰ ਟ੍ਰੇਨਿੰਗ ਦਿੱਤੀ ਹੈ ਕਿਵੇਂ ਸਾਫ ਕਰਨਾ ਹੈ, ਅਸੀਂ ਹੋਰ ਪੈਸੇ ਲਗਾਏ ਉਹਦੇ ਵਿੱਚ ਵੀ ਅਸੀਂ ਏਅਰ ਪਿਓਰੀਫਾਇਰ ਹਰ ਰੂਮ ਚ ਲਗਾਈਏ, ਜੀ ਆਪਣੇ ਟੀਚਰਸ ਨੂੰ ਕਿਵੇਂ ਗੰਦੇ ਜਿਹੜੇ ਟੋਇਜ਼ ਹੈ ਉਹਨਾਂ ਨੂੰ ਕਲੀਨ ਕਰਨਾ, ਕਿਵੇਂ ਸੈਨੇਟਾਈਜ਼ ਕਰਨਾ, ਹੋਰ ਇਲੈਕਟ੍ਰੋਸਟੈਟਿਕ ਟੈਕਨੋਲੋਜੀ ਹੈ, ਟੈਕਨੋਲੋਜੀ ਬਹੁਤ ਇੰਪੋਰਟੈਂਟ ਹੈ ਇਸ ਦੌਰੇ ਚ, ਜੀ ਉਹਨੂੰ ਯੂਜ ਕਰਕੇ ਬਈ ਅਸੀਂ ਨੈਚੁਰਲ ਸੈਨੇਟਾਈਜ਼ਰ ਹਰ ਰੂਮ ਚ ਕਿਵੇਂ ਰਾਤੀ ਕਰਨਾ, ਪ੍ਰੋਫੈਸ਼ਨਲ ਕਲੀਨਿੰਗ, ਹਰ ਰਾਤੀ ਸਾਡੇ ਕਲੀਨਰ ਆਉਂਦੇ ਨੇ ਸਾਰਾ ਸੈਨੇਟਾਈਜ਼ ਕਰਕੇ ਜਾਂਦੇ ਨੇ। ਇਹਦੇ ਕਾਰਨ ਸਾਡਾ ਸਕੂਲ ਕਦੀ ਬੰਦ ਨਹੀਂ ਹੋਇਆ। ਜੀ ਤੇ ਸਾਡਾ ਇੱਕ ਹੋਰ ਵੀ ਡਿਫਰੈਂਸ ਹੈ, ਜਿਹੜੇ ਜ਼ਿਆਦਾਤਰ ਇਹ ਏਰੀਆ ਚ ਸਕੂਲ ਹੈਗੇ ਨੇ ਛੋਟੇ ਨੇ, ਤੇ ਅਸੀਂ ਆਪਣੇ ਬੱਚਿਆਂ ਨੂੰ 10 ਸਕੂਲ ਦੇ ਵਿੱਚ 10 ਕਮਰਿਆਂ ਦੇ ਵਿੱਚ ਥੋੜਾ ਸੈਪਰੇਟ ਕਰ ਸਕਦੇ ਹਾਂ ਕਿਉਂਕਿ ਸਾਡੇ ਕਮਰੇ ਵੱਡੇ ਨੇ। ਜੀ ਯੂ ਨੋ ਆ ਤੁਸੀਂ ਦੇਖਿਆ ਕੁੜੀ ਸੈਪਰੇਟ ਕਲਰਿੰਗ ਬਾਕਸ ਦੇ ਰਹੀ ਹੈ, ਬਈ ਨੈਕਸਟ ਦਿਨ ਜਿਹੜਾ ਹਰ ਦਿਨ ਬੱਚਾ ਆਏ ਉਹਨਾਂ ਦੇ ਆਪਣੇ ਕਲਰਸ ਹੈਗੇ ਨੇ ਬਈ ਉਹ ਦੂਜਿਆਂ ਦੇ ਨਾ ਟੱਚ ਕਰਨ। 2 ਸਾਲ ਤੋਂ ਜਿਹੜੇ ਉੱਪਰ ਬੱਚੇ ਆ ਅਸੀਂ ਉਹਨਾਂ ਨੂੰ ਹੈਲਪ ਕਰਦੇ ਹਾਂ ਮਾਸਕ ਪਾਉਣ ਲਈ। ਹੁਣ ਜਿਵੇਂ ਜ਼ਿੰਦਗੀ ਤਾਂ ਐਵੇਂ ਹੀ ਹੈਗੀ ਹੈ, ਹੁਣ ਤੁਸੀਂ ਬਾਹਰ ਜਾਣਾ ਹੈ, ਗਰੋਸਰੀ ਸਟੋਰ ਵੀ ਜਾਣਾ ਹੈ, ਜਿਹੜੇ ਦੋ ਜੀ ਸਾਲ ਦੇ ਬੱਚੇ ਆ ਉਹ ਯੂਜ਼ ਟੂ ਨਹੀਂ ਹੁੰਦੇ, ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿਵੇਂ ਪਾਉਣਾ ਹੈ ਉਹ, ਤੇ ਮਾਂ ਬਾਪ ਨੂੰ ਥੋੜਾ ਹੈਲਪ ਹੋ ਜਾਂਦੀ ਹੈ। ਜੀ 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 ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਆਪਾਂ ਜੁੜੇ ਹੋਏ ਹਾਂ ਮਿੰਨੀ ਵਾਲਿਆਂ ਨਾਲ, ਜੁੜਬਾ ਲਿੰਡਾ ਤੋਂ, ਜਿਨ੍ਹਾਂ ਨੇ ਕਿ ਕਿਟੀ ਅਕੈਡਮੀ ਖੋਲ੍ਹੀ ਹੈਗੀ ਹੈ, ਔਰ ਤੁਸੀਂ ਦੇਖ ਰਹੇ ਹੋ ਕਿ ਕਿੰਨੀਆਂ ਸਹੂਲਤਾਂ ਦੇ ਨਾਲ ਇਹਨਾਂ ਨੇ ਔਰ ਆਪਣੀ ਲਗਨ ਨਾਲ, ਕਿਉਂਕਿ ਇਹ ਮਾਵਾਂ ਨੇ, ਕਹਿੰਦੇ ਨੇ ਕਿ ਇੱਕ ਮਾਂ ਹੀ ਦੂਜੇ ਦੀ ਮਾਂ ਦੇ ਬੱਚੇ ਦਾ ਦਰਦ ਸਮਝ ਸਕਦੀ ਹੈ ਇਸ ਪੈਨਾਮੈਂਡਿਕ ਦੇ ਵਿੱਚ। ਅਤੇ ਆਪਾਂ ਲੈਂਦੇ ਹਾਂ ਇੱਕ ਛੋਟਾ ਜਿਹਾ ਬ੍ਰੇਕ, ਬ੍ਰੇਕ ਤੋਂ ਬਾਅਦ ਮਿਲਦੇ ਹਾਂ ਫਿਰ ਤੁਹਾਡੇ ਨਾਲ। ਬ੍ਰੇਕ ਤੋਂ ਬਾਅਦ ਫਿਰ ਤੁਹਾਡਾ ਸਵਾਗਤ ਕਰਦੇ ਹਾਂ। ਅਸੀਂ ਜੁੜੇ ਹੋਏ ਹਾਂ ਯੁਰਬਾ ਲਿੰਡਾ ਲੋਸ ਐਂਜਲਸ ਤੋਂ ਮਿੰਨੀ ਵਾਲਿਆ ਜੀ ਨਾਲ। ਕਹਿੰਦੇ ਨੇ ਕਿ ਹਾਲਾਤ ਉਹ ਨਾ ਰੱਖੋ ਜਿਹੜਾ ਕਿ ਤੁਹਾਡਾ ਹੌਸਲਾ ਬਦਲ ਦੇਣ। ਤੁਸੀਂ ਹੌਸਲਾ ਉਹ ਰੱਖੋ ਜਿਹੜੇ ਤੁਹਾਡੇ ਹਾਲਾਤਾਂ ਨੂੰ ਬਦਲ ਦੇਣ। ਆਹ ਦੋ ਸਹੇਲੀਆਂ ਨੇ ਮਿਲ ਕੇ ਕਿਟੀ ਅਕੈਡਮੀ ਯੁਰਬਾ ਲਿੰਡਾ ਦੇ ਵਿੱਚ ਸ਼ੁਰੂ ਕੀਤੀ। 4 ਸਾਲ ਦੀ ਪ੍ਰਿਪਰੇਸ਼ਨ ਤੋਂ ਬਾਅਦ ਇਹਨਾਂ ਨੇ ਦੱਸਿਆ ਕਿ ਵੀ ਕਰੋਨਾ ਕੋਵਿਡ ਆ ਗਿਆ ਤਾਂ ਥੋੜ੍ਹਾ, ਪਰ ਇਹਨਾਂ ਨੇ ਹੌਸਲਾ ਨਹੀਂ ਛੱਡਿਆ, ਆਪਣੇ ਮਕਸਦ ਨੂੰ ਲੈ ਕੇ, ਜਿਹੜੇ ਝੰਡੇ ਨੂੰ ਲੈ ਕੇ ਚੱਲੇ ਸੀਗੇ ਉਸ ਝੰਡੇ ਦੇ ਨੂੰ ਉਹਨਾਂ ਨੇ ਤਾਹਾਂ ਹੀ ਤਾਹਾਂ ਚੱਕਿਆ ਹੈ, ਉੱਪਰ ਹੀ ਲੈ ਕੇ ਗਏ ਨੇ। ਮਿੰਨੀ ਜੀ ਮੈਨੂੰ ਇਹ ਗੱਲ ਦੱਸੋ, ਤੁਸੀਂ ਤੁਹਾਡੇ ਸਕੂਲ 'ਚ ਬੱਚੇ ਨੇ, ਇਹ ਤੁਸੀਂ ਕਿੱਦਾਂ ਕਿੱਦਾਂ ਤੁਹਾਨੂੰ ਪਤਾ ਚੱਲਦਾ ਹੈ ਕਿ ਵੀ ਇਹ ਬੱਚੇ ਕੁਛ ਸਿੱਖਦੇ ਪਏ ਨੇ ਸਕੂਲ 'ਚੋਂ? ਦੋ ਦੋ ਤਿੰਨ ਚੀਜ਼ਾਂ ਹੈਗੀਆਂ। ਇੱਕ ਤਾਂ ਜੀ ਜਿਹੜੇ ਸਾਡੇ ਮਾਂ ਬਾਪ ਹੈ ਉਹ ਸਾਨੂੰ ਆ ਕੇ ਦੱਸਦੇ ਨੇ ਬਈ ਇਹ ਕੁੜੀ ਮੁੰਡਾ ਬੋਲਣ ਲੱਗ ਗਿਆ। ਹੁਣ ਹੁਣ ਤੁਸੀਂ ਸੋਚੋ 1 ਸਾਲ ਹੋ ਗਿਆ ਕੋਵਿਡ ਨੂੰ, ਛੋਟੇ ਬੱਚੇ ਜਿਹੜੇ ਹੁੰਦੇ ਆ ਇੱਥੇ ਬਹੁਤ ਇੰਪੋਰਟੈਂਟ ਹੈ ਵੀ ਉਹਨਾਂ ਨੂੰ ਸੋਸ਼ਲ ਸਕਿੱਲਸ ਮਿਲਣ, ਮਤਲਬ ਕਿ ਕਿਵੇਂ ਦੂਜੇ ਬੱਚਿਆਂ ਨਾਲ ਮਿਲਣਾ ਜੁਲਣਾ, ਗੱਲ ਕਰਨੀ ਹੈ। ਕਿਉਂਕਿ ਵੱਡੇ ਹੋ ਕੇ ਤੁਸੀਂ ਚਾਹੇ ਡਾਕਟਰ ਬਣ ਜਾਓ, ਇੰਜੀਨੀਅਰ ਬਣ ਜਾਓ, ਬਿਜ਼ਨਸ ਚਲੇ ਜਾਓ, ਇਹ ਜਿਹੜਾ ਸੋਫਟ ਸਕਿੱਲ ਅਸੀਂ ਜਿਹਨਾਂ ਨੂੰ ਕਹਿੰਦੇ ਹਾਂ ਕਿਤਾਬਾਂ ਚੋਂ ਨਹੀਂ ਸਿੱਖਿਆ ਜਾਂਦਾ ਬਈ ਦੂਜੇ ਬੰਦਿਆਂ ਨਾਲ ਤੁਸੀਂ ਗੱਲਬਾਤ ਕਿਵੇਂ ਕਰਨੀ ਹੈ, ਇਹ ਬਹੁਤ ਬਹੁਤ ਇੰਪੋਰਟੈਂਟ ਹੈ। ਤੇ ਜਿੰਨਾ ਅਰਲੀ ਤੁਸੀਂ ਸ਼ੁਰੂ ਕਰੋ ਨਾ ਉਨਾ ਅਰਲੀ ਇੰਪੋਰਟੈਂਟ ਹੈ। ਤੇ ਪੇਰੈਂਟਸ ਹੁਣ 1 ਸਾਲ ਹੋ ਗਿਆ ਸਾਰੇ ਬੰਦ ਹੋ ਕੇ, ਇਹ ਸਭ ਤੋਂ ਵੱਡੀ ਕੰਸਰਨ ਹੈ ਪੇਰੈਂਟਸ ਦੀ। ਜੀ ਉਹ ਆ ਕੇ ਸਾਨੂੰ ਦੱਸਦੇ ਨੇ ਬਈ ਯੂ ਨੋ ਇੱਕ ਕੁੜੀ ਤੇ ਮੁੰਡਾ ਹੁਣ ਡਰਦੇ ਨੀ ਦੂਜਿਆਂ ਨਾਲ, ਬੱਚਿਆਂ ਨਾਲ ਗੱਲ ਕਰਦੇ ਹੈ, ਖੁੱਲ ਕੇ ਬੋਲਦੇ ਹੈ, ਹੱਸਦੇ ਹੈ। ਦੂਜਾ ਹੁਣ ਤੁਸੀਂ ਅਗਰ ਕੋਈ ਵੀ ਸਾਡੇ ਕਲਾਸਰੂਮ ਚ ਵੀ ਆਏ ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਬੱਚੇ ਜਿਹੜੇ
4 ਸਾਲ ਦੇ ਬੱਚੇ ਜਿਹੜੇ ਲਿਖਦੇ ਪਏ ਆ ਨਾ, ਜਿਹੜੇ ਯੂਜੂਲੀ ਅਸੀਂ 5 ਸਾਲ ਤੋਂ ਸਕੂਲ ਸ਼ੁਰੂ ਕਰਦੇ ਆ, ਉਹ ਤੁਸੀਂ ਉਹਨਾਂ ਦੇ ਜਿਹੜੇ ਅਸੀਂ ਸੈਂਪਲ ਲਾਏ ਹੋਏ ਨੇ, ਜਿਹੜੇ ਉਹ ਹਰ ਵਜੇ ਘਰ ਲੈ ਕੇ ਜਾਂਦੇ ਨੇ, ਅਸੀਂ ਕਲਾਸਰੂਮ ਡੈਕੋਰੇਟ ਕਰਦੇ ਆ ਉਹਨਾਂ ਨਾਲ, ਉਹ ਤੁਸੀਂ ਕੰਮ 'ਚ ਦੇਖ ਸਕਦੇ ਹੋ ਬਈ ਇਹ ਬੱਚੇ ਪੜ੍ਹਦੇ ਨੇ। ਹੁਣ 5 ਸਾਲ ਤੋਂ ਤਾਂ ਯੂਨੋ ਬੱਚੇ ਇੱਥੇ ਪਬਲਿਕ ਸਕੂਲ ਵੀ ਚਲੇ ਜਾਂਦੇ ਨੇ ਜੀ, ਪਰ ਉਹ ਪਬਲਿਕ ਸਕੂਲ ਜਿਹੜਾ ਹੁੰਦਾ ਪੂਰਾ ਦਿਨ ਨਹੀਂ ਹੁੰਦਾ। ਹੁਣ ਮਾਂ ਪਿਓ ਨੇ ਤੇ ਕੰਮ ਕਰਨਾ ਹੈ ਨਾ 8 ਤੋਂ 5, ਤਾਂ ਸਾਡਾ ਆਫਟਰ ਸਕੂਲ ਪ੍ਰੋਗਰਾਮ ਹੈ ਬਈ ਅਸੀਂ ਹੋਮਵਰਕ ਦੇ ਨਾਲ ਹੈਲਪ ਕਰੀਏ। ਹੁਣ ਆਸਾ ਕੈਂਪ ਦਾ ਤੁਸੀਂ ਵੀਡੀਓ ਦੇਖਿਆ ਜਦ ਸਕੂਲ ਬੰਦ ਹੋਣਗੇ, ਤੇ ਉਦੋਂ ਸਾਡੇ 8 ਤੋਂ 12 ਸਾਲ ਦੇ ਬੱਚੇ ਬਹੁਤ ਆਉਂਦੇ ਨੇ, ਕਿਉਂਕਿ ਜਿਹੜਾ ਇਹ ਯੂਨੋ 8 ਹਫ਼ਤੇ ਦੀ ਬ੍ਰੇਕ ਮਿਲਦੀ ਹੈ ਇਹਨਾਂ ਨੂੰ, 8 ਤੋਂ 10 ਹਫ਼ਤੇ ਦੀ, ਹਰ ਦਿਨ ਅਸੀਂ ਕੁਛ ਨਾ ਕੁਛ ਅਲੱਗ ਸਿਖਾਉਂਦੇ ਹਾਂ। ਮਿਊਜ਼ਿਕ ਹੋ ਗਿਆ, ਆਰਟ ਹੋ ਗਈ, ਯੂਨੋ ਗਾਰਡਨਿੰਗ ਹੋ ਗਈ, ਥੋੜ੍ਹਾ ਬਹੁਤ ਫਨ ਵੀ ਕਰਦੇ ਹਾਂ ਅਸੀਂ, ਯੂਨੋ ਬੀਚ ਡੇ ਹੋ ਗਿਆ ਵੀ ਅਸੀਂ ਫਾਊਂਟੇਨ ਵਗੈਰਾ ਲਾ ਕੇ। ਅਗਰ ਅਸੀਂ ਆਪਣੇ ਬੱਚਿਆਂ ਨੂੰ ਅਲੱਗ ਅਲੱਗ ਵੇ ਰੂਟੀਨ ਦੇ ਵਿੱਚ ਪੜ੍ਹਾਵਾਂਗੇ ਨਹੀਂ ਨਾ, ਤੇ ਉਹ ਫਿਰ ਪੜ੍ਹਾਈ ਨੂੰ ਪਸੰਦ ਨਹੀਂ ਕਰਦੇ। ਯੂਨੋ ਇੰਡੀਆ 'ਚ ਬੜਾ ਚਰਚਾ ਚੱਲਿਆ ਹੋਇਆ ਵੀ ਹਰ ਪੜ੍ਹਾਈ ਪੜ੍ਹਾਈ ਕਰੋ, ਹੋਰ ਕੁਛ ਨਹੀਂ ਕਰੋ, ਤੇ ਉਹ ਬੱਚਿਆਂ ਦਾ ਬਰਨ ਆਊਟ ਹੋ ਜਾਂਦਾ। ਤੁਸੀਂ ਅਸੀਂ ਚਾਹੁੰਦੇ ਹਾਂ ਵੀ ਅਸੀਂ ਬੱਚੇ ਚਾਹਣ ਬਈ ਲਵ ਕਰਨ ਬਈ ਉਹ ਪੜ੍ਹਨਾ ਚਾਹਣ ਬਈ ਜੀ। ਤੁਸੀਂ ਪੜ੍ਹਾਈ ਨੂੰ ਏਦਾਂ ਲੈ ਕੇ ਜਾਣਾ ਜਿਵੇਂ ਖੇਡ ਦੀ ਤਰ੍ਹਾਂ ਪੜ੍ਹਾਈ ਨੂੰ ਲੈ ਕੇ ਜਾ ਰਹੇ ਹੋ। ਹਾਂਜੀ, ਪਰ ਅਸੀਂ ਫੋਕਸ ਵੀ ਕਰਦੇ ਹਾਂ ਬਈ ਯੂਨੋ ਬਈ ਬੈਲੈਂਸ ਰਹੇ ਖੇਲਣ ਨਾਲ, ਉਹਦੇ ਨਾਲ ਕੁਛ ਸਿੱਖਣ, ਚਾਹੇ ਨੰਬਰ ਹੋਣ ਚਾਹੇ ਵਰਡਸ ਹੋਣ, ਕਿਉਂਕਿ ਅਗਰ ਤੁਸੀਂ ਵੱਡੇ ਹੋ ਕੇ ਪੈਸ਼ਨ ਹੈ ਨਾ ਤੁਹਾਡਾ ਬਈ ਤੁਸੀਂ ਪੜ੍ਹਨਾ ਚਾਹੁੰਦੇ ਹੋ, ਤੁਸੀਂ ਸਿੱਖਣਾ ਚਾਹੁੰਦੇ ਹੋ, ਚਾਹੇ ਤੁਸੀਂ ਮਾਸਟਰਸ ਕਰ ਲਓ, ਪਰ ਅਗਰ ਤੁਸੀਂ ਆਪਣੀ ਸੋਚ ਨੂੰ ਐਵੇਂ ਨਹੀਂ ਨਾ ਰੱਖੋਗੇ ਵੀ ਅਸੀਂ ਸਿੱਖਣਾ ਹੈ ਤੇ ਅਸੀਂ ਹੋਰ ਸਿੱਖਣਾ ਹੈ, ਇਹ ਹਾਰਡ ਹੋ ਜਾਂਦਾ। ਚਾਹੇ ਕਿਹੜੀ ਵੀ ਪ੍ਰੋਫੈਸ਼ਨ 'ਚ ਜਾਓ, ਤੁਸੀਂ ਐਡਵਾਂਸ ਕਰਨਾ, ਚਾਹੇ ਤੁਸੀਂ ਆਪਣੀ ਕੰਪਨੀ ਖੋਲ ਲਓ। ਇਹ ਅੱਜ ਕੱਲ੍ਹ ਦੀ ਜਿਹੜੀ ਜੈਨਰੇਸ਼ਨ ਹੈਗੀ ਹੈ ਨਾ, ਤੇ ਅੱਜ ਕੱਲ੍ਹ ਦੀ ਜਿਹੜੀ ਕੰਪਨੀਆਂ ਹੈ ਇਹ ਲੱਭ ਇਹ ਦੇਖਦੀਆਂ ਹੈ ਬਈ ਤੁਸੀਂ ਇਹ ਕਰ ਸਕਦੇ ਹੋ ਜਾਂ ਨਹੀਂ ਕਰ ਸਕਦੇ ਹੋ ਜੀ। ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੇ ਬੱਚੇ ਤੁਹਾਡੇ ਕੋਲ ਆਏ ਹੋਏ ਨੇ ਇਹ ਐਡਵਰਟਾਈਜ਼ਮੈਂਟ ਦੇ ਥਰੂ ਆਏ ਨੇ ਜਾਂ ਵਰਡ ਟੂ ਮਾਊਥ ਆਏ ਨੇ? ਕਿਸੇ ਦਾ ਬੱਚਾ ਇੱਥੇ ਪੜ੍ਹਦਾ ਪਿਆ ਤੇ ਉਹਨੇ ਅੱਗੇ ਜਾ ਕੇ ਦੱਸਿਆ ਕਿ ਇਹ ਬਹੁਤ ਚੰਗੀ ਐਜੂਕੇਸ਼ਨ ਦੇ ਰਹੇ ਨੇ, ਇੱਦਾਂ ਦਾ ਤੁਹਾਡਾ ਦਾਇਰਾ ਹੈਗਾ ਬੱਚਿਆਂ ਨੂੰ ਬੱਚਿਆਂ ਦਾ ਆਉਂਦਾ? ਕਿਉਂਕਿ ਅਗਰ ਵਰਡ ਆਫ ਮਾਊਥ ਐਡਵਰਟਾਈਜ਼ਮੈਂਟ ਨਾਲੋਂ ਅਗਰ ਵਰਡ ਆਫ ਮਾਊਥ ਜਾਓ ਤਾਂ ਕਹਿੰਦੇ ਕਿ ਬਹੁਤ ਹੀ ਸੋਹਣਾ ਲੱਗਦਾ ਹੈਗਾ ਔਰ ਆਪ ਨੂੰ ਵੀ ਅਚੀਵਮੈਂਟ ਹੁੰਦੀ ਹੈ ਕਿ ਅਸੀਂ ਇਹ ਬਹੁਤ ਸੋਹਣਾ ਕੰਮ ਕਰ ਰਹੇ ਹੈਗੇ ਆ। ਹਾਂਜੀ, ਤਾਂ ਪਹਿਲਾਂ ਤਾਂ ਅਸੀਂ ਖੁੱਲੇ ਆ, ਐਡਵਰਟਾਈਜ਼ਮੈਂਟ ਤਾਂ ਸੀਗੀ ਥੋੜੀ ਜਿਹੀ ਵੀ ਬੰਦਿਆਂ ਨੂੰ ਪਤਾ ਲੱਗੇ ਅਸੀਂ ਖੁੱਲੇ ਆ, ਪਰ ਜਿਵੇਂ ਤੁਸੀਂ ਵਰਡ ਆਫ ਮਾਊਥ ਸਾਡੇ ਪੇਰੈਂਟਸ ਦੀ ਆਪ ਸੁਜੈਸ਼ਨ ਵੀ ਉਹਨਾਂ ਨੇ ਕੀ ਕਹਿੰਦੇ ਨੇ ਸਾਡੇ ਬਾਰੇ, ਇੱਥੇ ਦੇ ਅਮੈਰੀਕਾ ਦਾ ਯੈਲਪ ਬੜਾ ਚੱਲਦਾ ਹੈ ਜੀ ਜੀ, ਆਪਣਾ ਦੂਜਾ ਵੀ ਗੂਗਲ ਦਾ ਰਿਵਿਊ ਵੀ ਬਹੁਤ ਚੱਲਦਾ ਹੈ, ਤੇ ਪੇਰੈਂਟਸ ਇੱਕ ਦੂਜੇ ਦੇ ਫਰੈਂਡਸ ਨੂੰ ਵੀ ਦੱਸਦੇ ਆ, ਆਪਣੇ ਨੇਬਰਹੁੱਡ ਚ ਜਿਹੜੇ ਰਹਿੰਦੇ ਆ ਉਹਨਾਂ ਨੂੰ ਵੀ ਦੱਸਦੇ ਆ, ਕਿਉਂਕਿ ਤੇ ਸਾਨੂੰ ਵੀ ਮਾਵਾਂ ਹੋ ਕੇ ਬਹੁਤ ਬਹੁਤ ਖੁਸ਼ੀ ਰਹਿੰਦੀ ਹੈ ਵੀ ਸਾਡੇ ਪੇਰੈਂਟਸ ਆ ਕੇ ਸਾਨੂੰ ਕਹਿੰਦੇ ਨੇ ਤੇ ਦੂਜਿਆਂ ਨੂੰ ਦੱਸਦੇ ਨੇ ਤੇ ਖੁੱਲ ਕੇ ਦੱਸਦੇ ਨੇ, ਤੇ ਉਹ ਵਰਡ ਆਫ ਮਾਊਥ ਜਿਵੇਂ ਤੁਸੀਂ ਕਹਿ ਰਹੇ ਹੋ ਮੰਜੂ ਜੀ, ਸਾਡੇ ਉਹਦੇ ਨਾਲ ਸਾਡੀ ਬਹੁਤ ਗਰੋਥ ਹੋਈ ਹੈਗੀ ਹੈ, ਸਪੈਸ਼ਲੀ ਜਦ ਹੁਣ ਇਹ ਸਟੇਟ ਆਫ ਕੈਲੀਫੋਰਨੀਆ ਖੁੱਲੀ ਹੈ ਫੈਬਰੀ ਦੇ ਵਿੱਚ। ਜੀ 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 ਜੀ, ਤੇ ਹੋਰ ਕੀ ਖਾਸੀਅਤ, ਹੋਰ ਇੱਕ ਐਸੀ ਖਾਸੀਅਤ ਦੱਸੋ ਤੁਸੀਂ ਆਪਣੇ ਸਕੂਲ ਦੀ ਕਿ ਜਿਹੜੇ ਦੇਖਣ ਵਾਲੇ ਇਸ ਟਾਈਮ ਸਾਡੇ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਪਤਾ ਚੱਲੇ ਕਿ ਇੱਥੇ ਇੱਕ ਸਕੂਲ ਹੈਗਾ ਜਿਹੜਾ ਕਿ ਦੋ ਮਾਵਾਂ ਰਨ ਕਰਦੀਆਂ ਪਈਆਂ ਨੇ। ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਕੁੜੀਆਂ ਨੂੰ ਪੜ੍ਹਾਓ ਲਿਖਾਓ, ਭਾਰ ਨਾ ਸਮਝੋ। ਹੁਣ ਆਹ ਕੁੜੀਆਂ ਜੋਬ ਵੀ ਕਰਦੀਆਂ ਅਤੇ ਸਕੂਲ ਵੀ ਚਲਾਉਂਦੀਆਂ, ਅਤੇ ਤੁਹਾਡੇ ਸਕੂਲ ਦੀ ਇੱਕ ਹੋਰ ਇਹੋ ਜਿਹੀ ਖਾਸੀਅਤ ਦੱਸੋ ਜਿਹੜੀ ਕਿ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈਗੀ ਹੈ। ਸਾਡੀ ਸਭ ਤੋਂ ਵੱਡੀ ਖਾਸੀਅਤ ਹੈ, ਕਿਉਂਕਿ ਅਸੀਂ ਜਿਵੇਂ ਮੈਂ ਕਿਹਾ ਅਸੀਂ ਜੋ ਵੀ ਸਕੂਲ ਦੇ ਵਿੱਚ ਕਰਦੇ ਹਾਂ ਨਾ, ਸਮਝਦੇ ਹਾਂ ਵੀ ਆਪਣੇ ਬੱਚਿਆਂ ਵਾਂਗ ਦੇਖ ਕੇ ਕਰਦੇ ਹਾਂ ਵੀ ਅਸੀਂ ਆਪਣੇ ਬੱਚੇ ਪਾਵਾਂਗੇ ਜਾਂ ਨਾ ਪਾਵਾਂਗੇ। ਜੀ ਜੀ, ਬਹੁਤ ਚੰਗੀ ਗੱਲ। ਦੂਜਾ, ਤੁਸੀਂ ਕੁੜੀਆਂ ਨੂੰ ਦੀ ਗੱਲ ਕੀਤੀ ਹੈ ਵੀ ਉਹਨਾਂ ਨੂੰ ਐਡਵਾਂਸ ਕਰਨਾ, ਪਰ ਅਸੀਂ ਮੁੰਡਿਆਂ 'ਤੇ ਵੀ ਬਹੁਤ ਫੋਕਸ ਕਰਦੇ ਹਾਂ ਵੀ ਉਹਨਾਂ ਦੀ ਸੋਚ ਵੀ ਲੱਗ ਰਹੇ, ਅਤੇ ਜਿਹੜੀਆਂ
ਉਹਨਾਂ ਦੇ ਜਿਹੜੇ ਯੂ ਨੋ ਫਿਊਚਰ ਵਾਈਫ ਜਾਂ ਪਾਰਟਨਰ ਹੋਣ ਉਹਨਾਂ ਨਾਲ ਉਹ ਵੀ ਸਪੋਰਟ ਕਰਨ, ਬਿਕੋਜ਼ ਮੁੰਡਿਆਂ ਤੇ ਕੁੜੀਆਂ ਦੀ ਗੱਲ ਐਵੇਂ ਬਣੇਗੀ ਅਗਰ ਦੋਨੋਂ ਸੇਮ ਸੋਚ ਦੇ ਮਤਲਬ ਹਾਂਜੀ ਮਤਲਬ ਇਹ ਹੋਇਆ ਕਿ ਜੇ ਤੁਸੀਂ ਮੁੰਡਿਆਂ ਨੂੰ ਇਹ ਕਹਿਣਾ ਚਾਹੁੰਦੇ ਹੋ ਕਿ ਔਰਤ ਦੀ ਤੁਸੀਂ ਇੱਜ਼ਤ ਇਸ ਕਰਕੇ ਕਰੋ ਕਿ ਇਸ ਲਈ ਨਹੀਂ ਕਰੋ ਕਿ ਉਹ ਔਰਤ ਹੈ, ਇਸ ਲਈ ਕਰੋ ਕਿ ਤੁਹਾਡੀ ਪਰਵਰਿਸ਼ ਇੱਕ ਤੁਹਾਡੀ ਅੱਛੀ ਮਾਂ ਨੇ ਕੀਤੀ ਹੈ, ਤੁਹਾਡੀ ਮਾਂ ਵੀ ਮਾਂ ਔਰਤ 'ਚ ਬੜੀ ਸ਼ਕਤੀ ਹੈ ਕਿਉਂਕਿ ਉਹੀ ਆਦਮੀ ਨੂੰ ਪੈਦਾ ਕਰਦੀ ਹੈਗੀ ਹੈ, ਹੋਰ ਕੋਈ ਜ਼ਰੀਆ ਨਹੀਂ ਹੈਗਾ, ਠੀਕ ਹੈ ਜੀ। ਅਤੇ ਇਕੁਅਲ ਪਾਰਟਨਰ ਹੈਗੀ ਹੈ ਜਿੱਥੇ ਤੁਸੀਂ ਨਾਲ ਕਦਮ ਤੇ ਕਦਮ ਇਕੱਠੇ ਚੱਲੋ ਤੇ ਹੋਰ ਉਚਾਈ ਤੁਸੀਂ ਪਾ ਸਕੋਗੇ। ਇਹੋ ਜਿਹੀ ਸੋਚ ਅਸੀਂ ਚਾਹੇ ਕੁੜੀ ਹੋਏ ਚਾਹੇ ਮੁੰਡਾ ਹੋਏ ਯੂ ਨੋ ਅਸੀਂ ਫੋਕਸ ਕਰਦੇ ਹਾਂ ਵੀ ਇਹ ਐਜੂਕੇਸ਼ਨ ਦੇ ਦੌਰੇ ਤੋਂ ਜੀ ਇਹ ਸੋਚ ਬਣੇ। ਮੈਨੂੰ ਇੱਕ ਗੱਲ ਹੋਰ ਪੁੱਛਣਾ ਚਾਹਾਂਗੀ ਤੁਹਾਨੂੰ ਮੈਂ, ਤੁਹਾਡੇ ਸਕੂਲ ਦੇ ਵਿੱਚ ਜਿੱਦਾਂ ਤੁਸੀਂ ਪਹਿਲਾਂ ਗੱਲ ਕੀਤੀ ਸੀ ਕਿ ਖਾਣੇ ਦਾ ਸਿਸਟਮ ਹੈਗਾ ਕਿ ਖਾਣਾ ਸਭ ਆਪਣਾ ਲੈ ਕੇ ਆਉਂਦੇ ਨੇ ਕਿ ਤੁਸੀਂ ਬਾਹਰੋਂ ਨਹੀਂ ਅਲਾਊਡ ਕਰਦੇ ਔਰ ਇਹ ਤੁਹਾਡੀ ਫੀਸ ਦੇ ਇਨਕਲੂਡ ਵਿੱਚ ਹੀ ਸਭ ਕੁਝ ਚੱਲਦਾ ਹੈਗਾ? ਸਾਰਾ ਕੁਝ ਇਨਕਲੂਡਿਡ ਹੈ ਤੇ ਅਸੀਂ ਇਹ ਕੀਤਾ ਸੀ ਕਿਉਂਕਿ ਅੱਜ ਕੱਲ੍ਹ 'ਚ ਜਿਹੜੇ ਅਸੀਂ ਇੰਨੀ ਫਾਸਟ ਪੇਸ ਤੇ ਚੱਲਦੇ ਪਏ ਹਾਂ, ਸਵੇਰੇ 7 ਵਜੇ ਬੱਚਿਆਂ ਨੂੰ ਛੱਡ ਕੇ 6 ਵਜੇ ਤੇ ਫਿਰ ਮਾਵਾਂ ਨੂੰ ਤੇ ਪਿਓ ਨੂੰ ਸਵੇਰੇ 5:30 ਉੱਠ ਕੇ ਖਾਣਾ ਬਣਾਓ ਹੋਰ ਪੈਕ ਕਰੋ, ਅਸੀਂ ਅਲਾਊ ਜ਼ਰੂਰ ਕਰਦੇ ਹਾਂ ਕਿਉਂਕਿ ਕਈ ਬੱਚੇ ਯੂ ਨੋ 2-3 ਸਾਲ ਤੋਂ ਘਰ ਹੈਗੇ ਆ, ਉਹਨਾਂ ਨੂੰ ਥੋੜ੍ਹਾ ਟਾਈਮ ਲੱਗਦਾ ਹੈ ਅਡੈਪਟ ਕਰਨ ਨੂੰ, ਪਰ ਅਸੀਂ ਉਹਨਾਂ ਨੂੰ ਇਨਕਰੇਜ ਕਰਦੇ ਹਾਂ ਵੀ ਅਗਰ ਦੂਜੇ ਬੱਚਿਆਂ ਨੂੰ ਦੇਖ ਕੇ ਉਹ ਸਿੱਖ ਜਾਣ ਯੂ ਨੋ ਥੋੜ੍ਹੀ ਵੈਜੀਟੇਬਲ ਖਾਣ, ਡਿਫਰੈਂਟ ਖਾਣਾ ਖਾਣ, ਇਹ ਬਹੁਤ ਇੰਪੋਰਟੈਂਟ ਹੈ। ਤੇ ਅਸੀਂ ਅਗਰ ਕੋਈ ਵੈਜੀਟੇਰੀਅਨ ਹੈ ਐਂਡ ਵੀ ਹੈਵ ਇਟ, ਅਸੀਂ ਵੈਜੀਟੇਰੀਅਨ ਵੀ ਆਫਰ ਕਰਦੇ ਹਾਂ। ਸਾਡਾ ਜਿਹੜਾ ਮੈਨਿਊ ਹੈ ਜਿਹੜੀ ਨੈਸ਼ਨਲ ਗਾਈਡੈਂਸ ਹੈਗੀ ਹੈ ਬਹੁਤ ਹੈਲਥੀਅਰ ਤਰੀਕੇ ਤੇ, ਅਸੀਂ ਜ਼ਿਆਦਾ ਸ਼ੂਗਰੀ ਖਾਣਾ ਨਹੀਂ ਦਿੰਦੇ। ਤਾਂ ਇਹ ਸਾਰਾ ਕੀਤਾ ਹੋਇਆ ਵੀ ਅਗਰ ਅਗੈਨ ਸਾਡੇ ਸੋਚਣਾ ਵੀ ਅਗਰ ਅਸੀਂ ਕੰਮ ਕਰਦੇ ਸੀ ਯੂ ਨੋ ਅਸੀਂ ਦੇਖਣਾ ਹੈਗਾ ਵੀ ਅਸੀਂ ਕਿਵੇਂ ਫੋਕਸ ਕਰ ਸਕਦੇ ਹਾਂ ਜੀ। ਜੀ ਤੁਸੀਂ ਜਿਹੜੇ ਵੀ ਸਕੂਲ ਦੇ ਵਿੱਚ ਬੱਚੇ ਜਾਣ, ਤੁਸੀਂ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਇਹੋ ਜਿਹੀਆਂ ਮਾਵਾਂ ਨੂੰ ਜਿਨ੍ਹਾਂ ਨੇ ਆਪਣੇ ਬੱਚੇ ਕਿਤੇ ਅਕੈਡਮੀ ਜਾਂ ਕਿਸੇ ਹੋਰ ਸਕੂਲ 'ਚ ਪਾਉਣੇ ਨੇ, ਕਿ ਉਹਨਾਂ ਨੂੰ ਸਕੂਲ ਦੇ ਵਿੱਚ ਕੀ ਦੇਖਣਾ ਚਾਹੀਦਾ ਹੈ ਆਪਣਾ ਬੱਚਾ ਛੱਡਣ ਤੋਂ ਪਹਿਲਾਂ? ਇੱਕ ਤਾਂ ਤੁਸੀਂ ਦੇਖਿਓ ਵੀ ਉਹਨਾਂ ਦਾ ਇੰਟੈਂਸ਼ਨ ਕੀ ਹੈ, ਮਤਲਬ ਕਿ ਉਹ ਕੀ ਕਰਨਾ ਚਾਹੁੰਦੇ ਨੇ। ਇਹ ਉਹ ਐਵੇਂ ਉਹਨਾਂ ਨੇ ਖੋਲਿਆ ਵੀ ਯੂ ਨੋ ਪੈਸੇ ਬਣਾਉਣ ਲਈ ਜਾਂ ਤਾਂ ਫਿਰ ਉਹਨਾਂ ਦਾ ਕੋਈ ਹੈਗਾ ਬਈ ਯੂ ਨੋ ਜਿਹੜਾ ਉਹਨਾਂ ਦਾ ਕੋਈ ਪੈਸ਼ਨ ਹੈਗਾ ਬਈ ਉਹਨਾਂ ਨੇ ਜਿਵੇਂ ਇਹ ਸਕੂਲ ਖੋਲਿਆ ਹੈ। ਦੂਜਾ ਮਤਲਬ ਕਿ ਸਟਾਫ ਦਾ ਕੁਐਸਚਨ ਕਰਨਾ ਬਈ ਤੁਸੀਂ ਟੀਚਰਾਂ ਕਿਵੇਂ ਹਾਇਰ ਕਰਦੇ ਹੋ, ਉਹਨਾਂ ਨੂੰ ਪੂਰੀ ਡਿਟੇਲ ਹੋਣੀ ਚਾਹੀਦੀ ਹੈ ਵੀ ਕਿਵੇਂ ਹਾਇਰ ਕਰਦੇ ਹੋ ਤੁਸੀਂ ਟੀਚਰ ਜੀ। ਤੁਸੀਂ ਕੋਵਿਡ ਦੇ ਕਾਰਨ ਬਹੁਤ ਬਹੁਤ ਇੰਪੋਰਟੈਂਟ ਹੈ, ਪੁੱਛੋ ਬਈ ਤੁਹਾਡੀਆਂ ਪ੍ਰੋਸੀਜਰਸ ਕਿਵੇਂ ਹੈ, ਪ੍ਰੋਫੈਸ਼ਨਲ ਕਲੀਨਿੰਗ ਕਰਦੇ ਹੋ ਕਿਵੇਂ, ਤੁਸੀਂ ਬੱਚੇ ਅਲੱਗ ਕਰਦੇ ਹੋ, ਤੁਸੀਂ ਮਾਸਕਿੰਗ ਦਾ ਕਿਵੇਂ ਹੈਗਾ, ਤੇ ਟੂਰ ਜ਼ਰੂਰ ਕਰੋ, ਜਾ ਕੇ ਦੇਖੋ ਕਲਾਸਰੂਮ ਕਿਵੇਂ ਸੈਟਅਪ ਕੀਤੀਆਂ, ਕੀ ਬੱਚੇ ਸਿੱਖਦੇ ਪਏ ਨੇ ਤੇ ਉਹਨਾਂ ਦਾ ਯੂ ਨੋ ਫਿਲਾਸਫੀ ਕੀ ਹੈ ਬੱਚਿਆਂ ਨੂੰ ਸਿਖਾਉਣ ਲਈ। ਕਈ ਸਕੂਲ ਹੈਗੇ ਜਿਹੜੇ ਬਹੁਤ ਸਟ੍ਰਿਕਟ ਹੈ, ਬਸ ਐਜੂਕੇਸ਼ਨ ਹੈ ਉਹਦੇ 'ਚ ਬੱਚੇ ਇੰਨਾ ਨਹੀਂ ਸਿੱਖਦੇ ਜਦ ਤੱਕ ਤੁਸੀਂ ਥੋੜ੍ਹਾ ਜਿਹਾ ਉਹਨਾਂ ਨੂੰ ਖਿਲਾਓ ਨਾ, ਥੋੜ੍ਹਾ ਨੂੰ ਉਹਨਾਂ ਨੂੰ ਐਜੂਕੇਸ਼ਨ ਨਾਲ ਪਿਆਰ ਨਾ ਕਰਾਓ ਜੀ। ਜੀ ਤੇ ਤੁਸੀਂ ਇੱਕ ਤੁਹਾਡੇ ਨਾਲ ਗੱਲ ਕਰਦੇ ਹੋਏ ਟਾਈਮ ਦਾ ਪਤਾ ਹੀ ਨਹੀਂ ਚੱਲਿਆ, ਟਾਈਮ ਕਿੱਥੇ ਨਿਕਲ ਗਿਆ, ਪਰ ਜਾਂਦੇ ਜਾਂਦੇ ਤੁਹਾਡੇ ਤੋਂ ਇੱਕ ਕੁਐਸਚਨ ਹੋਰ ਪੁੱਛਣਾ ਚਾਹੁੰਦੇ ਹਾਂ ਕਿ ਜਦੋਂ ਕੀ ਮਾਂ ਬਾਪ ਸਕੂਲ ਦੇ ਅੰਦਰ ਅਲਾਊਡ ਹੈਗੇ ਨੇ ਬੱਚਿਆਂ ਨੂੰ ਕਲਾਸਰੂਮ ਤੱਕਣ ਛੱਡਣ ਲਈ, ਜਾਂ ਤੁਹਾਡਾ ਕੀ ਪ੍ਰੋਸੈਸ ਹੈ ਕਿ ਤੁਸੀਂ ਉੱਥੇ ਤੁਹਾਡਾ ਕੋਈ ਬੰਦਾ ਖੜਾ ਹੁੰਦਾ ਜਿਹੜਾ ਉਹਨਾਂ ਦਾ ਟੈਂਪਰੇਚਰ ਲੈਂਦਾ, ਜਿਵੇਂ ਕਿ ਅੱਜ ਕੱਲ੍ਹ ਪ੍ਰਿਕੋਸ਼ਨ ਚੱਲੀ ਹੋਈ ਹੈ, ਕਿ ਤੁਹਾਡਾ ਸਕੂਲ ਵੀ ਉਹ ਪ੍ਰਿਕੋਸ਼ਨ ਲੈਂਦਾ? ਸਾਡੀ ਪੂਰੀ ਜਿਹੜੀ ਸਕੂਲ ਹੈ ਨਾ ਟੈਕਨੋਲੋਜੀ ਦੇ ਵਿੱਚ ਉਹਨਾਂ ਨੂੰ ਅਸੀਂ ਇਨਕਲੂਡ ਕੀਤਾ ਹੋਇਆ, ਮਤਲਬ ਕਿ ਰਾਈਟ ਨਾਓ ਕੈਲੀਫੋਰਨੀਆ ਅਲਾਉ ਨਹੀਂ ਕਰਦੀ। ਸਾਡੇ ਨਾਲ ਮੈਨੂੰ ਜੀ ਇੱਕ ਕਾਲਰ ਜੁੜੇ ਹੋਏ ਨੇ ਅਸੀਂ। ਹੈਲੋ, ਹਾਂਜੀ, ਹੈਲੋ ਜੀ, ਹੈਲੋ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਭੈਣ ਜੀ, ਮੈਂ ਰਾਜ ਕੁਮਾਰ ਬੋਲ ਰਿਹਾ। ਹਾਂਜੀ, ਤੁਹਾਡਾ ਪ੍ਰੋਗਰਾਮ ਬੜਾ ਅੱਛਾ ਹੈ। ਥੈਂਕ ਯੂ ਜੀ। ਸਿੱਖਿਆ ਵਾਲਾ ਮੈਂ ਕੀ ਵੇਖਿਆ, ਮੈਂ ਤਾਂ ਸਟੋਰ ਰਨ ਕੀਤਾ ਬਹੁਤ ਲੰਬਾ ਸਮਾਂ, 14 ਸਾਲ।
हाँ जी वाशिंगटन डीसी विच ਤੇ ਓਬਾਮਾ ਹੀ ਵਾਜ਼ ਮਿਸਟਰ ਓਬਾਮਾ ਹੀ ਵਾਜ਼ ਮਾਈ ਕਸਟਮਰ ਜੀ ਤੇ ਮੈਂ ਇੱਥੇ ਬੜੇ ਅੱਛੇ ਸਟੋਰ ਰਨ ਕੀਤੇ ਨੇ ਅੱਛੇ ਅੱਛੇ ਕਸਟਮਰ ਜਿਹਨਾਂ ਨੂੰ ਮੈਂ ਡੀਲ ਕੀਤਾ ਹੈ ਇੱਥੇ ਚ ਵੱਖਰਾਪਣ ਜਿਹੜਾ ਹੈਗਾ ਤਾਂ ਉਹ ਇਹ ਹੈ ਕੋਈ ਵੀ ਤੁਹਾਡਾ ਕਸਟਮਰ ਹੈ ਏ ਬੀ ਸੀ ਡੀ ਉਹਦੇ ਵਿੱਚ ਇੱਕ ਵੱਖਰਾਪਣ ਪੈਦਾ ਕਰਨ ਦਿਓ ਜਿਹੜਾ ਫੈਮਿਲੀ ਵਿੱਚ ਤੌਰ 'ਤੇ ਹੁਣ ਮੇਰੇ ਕੋਲ ਜਿਹੜਾ ਕੱਪੜੇ ਲੈ ਕੇ ਆਉਂਦੇ ਸੀ ਹਸਬੈਂਡ ਵਾਈਫ ਦੋਨੋਂ ਲੈ ਕੇ ਆਉਂਦੇ ਸੀ ਉਹਨਾਂ ਵਿੱਚ ਵੱਖਰੇ ਪੜ ਰਹੇ ਸੀ ਕਿ ਕਹੋ ਬਈ ਹਾਊ ਮੱਚ ਇਜ਼ ਯੂਰ ਬਿੱਲ ਬਿੱਲ ਹਾਊ ਮੱਚ ਇਜ਼ ਮਾਈ ਬਿੱਲ ਸਰ ਜੀ ਤੁਸੀਂ ਤੁਹਾਡਾ ਫੋਨ ਕਰਨ ਲਈ ਅਸੀਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਅਸੀਂ ਤੁਹਾਨੂੰ ਸੁਣਿਆ ਵੀ ਪਰ ਤੁਸੀਂ ਥੋੜ੍ਹਾ ਲੇਟ ਹੋ ਗਏ ਅਸੀਂ ਸਮੇਂ ਦੇ ਪਾਬੰਦ ਆ ਅਤੇ ਟਾਈਮ ਸਾਨੂੰ ਹੁਣ ਇਜਾਜ਼ਤ ਨਹੀਂ ਦੇ ਰਿਹਾ ਤੁਹਾਡੇ ਨਾਲ ਗੱਲ ਕਰਨ ਵਾਸਤੇ ਅਤੇ ਸ਼ੁਕਰੀਆ ਅਗਲੇ ਵੀਕ ਫਿਰ ਤੁਹਾਡੇ ਨਾਲ ਟਾਕ ਟਾਈਮ ਦੇ ਵਿੱਚ ਤੁਹਾਨੂੰ ਜ਼ਰੂਰ ਮਿਲਾਂਗੇ ਅਤੇ ਤੁਹਾਡੇ ਤੋਂ ਅਸੀਂ ਹੁਣ ਵਿਦਾ ਲੈਂਦੇ ਹਾਂ ਅਤੇ ਇਸ ਦੇ ਨਾਲ ਹੀ ਮਿੰਨੀ ਵਾਲਿਆ ਜੀ ਤੁਹਾਡਾ ਤੁਹਾਨੂੰ ਸ਼ੁਭਕਾਮਨਾਵਾਂ ਦਿੰਦੇ ਹਾਂ ਆਪਣੇ ਆਪਣੇ ਚੈਨਲ ਵੱਲੋਂ ਕਿ ਤੁਸੀਂ ਚੜ੍ਹਦੀ ਕਲਾ 'ਚ ਰਹੋ ਔਰ ਚੜ੍ਹਦੀ ਕਲਾ 'ਚ ਤੁਹਾਡਾ ਸਕੂਲ ਰਹੇ ਔਰ ਇਸ ਦੇ ਨਾਲ ਹੀ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਅਸੀਂ ਕਿ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ ਔਰ ਤੁਹਾਡੀ ਵੀ ਚੜ੍ਹਦੀ ਕਲਾ ਦੀ ਅਰਦਾਸ ਦੇ ਨਾਲ ਅਸੀਂ ਹੁਣ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ ਸਤਿ ਸ਼੍ਰੀ ਅਕਾਲ ਮਿੰਨੀ ਜੀ ਸਤਿ ਸ਼੍ਰੀ ਅਕਾਲ ਤੁਹਾਡਾ ਸਾਰਿਆਂ ਦਾ ਸਤਿ ਸ਼੍ਰੀ ਅਕਾਲ ਜੀ